जस टीवी देख रहे हो तुसीं, मैं केपी सिंह तुहाडा स्वागत करदा। मेघालिया की राजधानी शिलोंग, शिलोंग दे विच जिहड़े सिख भाईचारे दे लोक हैगे आ उहनां विच खौफ दा माहौल है। खौफ दा माहौल इदां नहीं है, कई महीनों तो एक खौफ दा माहौल है। एक मामला जो सुर्खियों में आया सीगा, उदों सिखां दी जमीन है जिहड़ी उत्थे खिसकनी शुरू हो गई, पंजाबी भाईचारा जिहड़ा उह दिक्कत विच आ गया। हुण फिर इह मामला पकिया हैगा, चोणां तों बाद मामला पकिया, मामला अदालत तक भी पहुँचा, पर इस सब दे विचाले सरकारां तक मामला पहुँचदा पिया नज़र आ रहा। तो भरोसा दित्ता जा रहा कि जिहड़ी हाई पावर कमेटी हैगी उसकी रिपोर्ट की उड़ीक की जा रही है, उस तो बाद मसले हल निकलेगा। पर सवाल एक ही है, मसले हल निकलेगा कि शिलोंग के सिख मसले का हल की है। आई बहस इसलिए कर रहे हैं, शिलोंग सिखा का मसला जोड़ा वो ज़्यादा उलझदा हुआ नज़र आ रहा। शिलोंग में सिखा के उजाड़े के मुद्दे दिल्ली तो पंजाब तक सियासत पकी हुई है। मेघालय सरकार ने सियासतदानों से सिख जथेबंदियों ने मसला सुलझाने की अपील की है। श्रोमणी कमेटी भी शामिल है, दिल्ली कमेटी भी शामिल है, तो होर सिख जथेबंधियों भी शामिल है। केंद्रीय मंत्री हरसिमरत कौर बादल की अगुवाई में मुख्यमंत्री संगमा को वफद मिल चुका है। तो मुख्यमंत्री कुनाट संगमा ने सिखा की सुरक्षा का भरोसा दिता है, हरसिमरत कौर बादल की जवानी है। कैबिनेट मंत्री सुखजिंदर सिंह रंधावा की अगुवाई में पंजाब सरकार का वफद भी शिलोंग पहुंचा। इस तो पहले भी पंजाब सरकार का वफद गया, जो पिछली बार उत्थे रेड़का वधिया सीगा। गृह मंत्री जेम्स के संगमा नाल मुलाकात कर कैप्टन अमरिंदर सिंह वालों भेजा पत्र सौंपया गया, क्योंकि मुख्यमंत्री नाल मुलाकात हो नहीं सकी, वो दिल्ली में किसी मीटिंग में बिजी सीगे, इसलिए उन्होंने मुलाकात हो ही नहीं, वक्त मिलिया सीगा उसके बावजूद मुलाकात हो नहीं सकी। तो इसलिए गृह मंत्री नाल मुलाकात की हैगी है। वफद ने पंजाबी लेंदे वासियों का जायदाद संबंधी स्थाई हल लभण की अपील की है। भरोसा अगों दिता गया है कि हल कढ़िया जाएगा। मुख्यमंत्री नाल फोन पर गलबात भी की गई हैगी है, बहुत सारिया इहो गल्लां बाहर आ रही। बड़ा सवाल एको पूछा जाएगा इस डिबेट के, सवाल यह पूछा जाएगा मुल्क के कई हिस्सों में सिखों को बाहरी होने का एहसास कराने पिछे कि सियासत है। इस सवाल पर बहस होगी। पैनल साडा मौजूद है, उन्होंने तारफ करा रहे हैं डॉक्टर गुरदर्शन सिंह ढिल्लों, सिख हिस्टोरियन ने, सिख स्कॉलर ने, सिख बुद्धिजीवी तौर पर साडा मौजूद रहेंगे। ढिल्लों साहब थोड़ा बहुत स्वागत है। हरजीत सिंह भुल्लर भारतीय जनता पार्टी बुला रहे हैं, भुल्लर साहब थोड़ा बहुत स्वागत है। सतेंद्र सिंह गिल श्रोमणी अकाली दल बुला रहे हैं, गिल साहब थोड़ा बहुत स्वागत है। प्रोफेसर मनजीत सिंह पोलीटिकल एनालिस्ट के तौर पर साडा मौजूद रहेंगे, प्रोफेसर मनजीत सिंह थोड़ा बहुत स्वागत है। सब तो पहला सवाल भुल्लर साहब तुहानूं करना चाहूंगा, भुल्लर साहब ये शिलोंग के सिख मसले का हल हो सकता है जां सिर्फ चाह का कप पी के सारे उत्थों वापस आ रहे हैं? नहीं देखो, जिहड़े इन्नी दूरों गए ने कोई हल कढ़न वास्ते गए है, और इन्हां नूं लोड़ क्यों पई जांदी? देखो लोड़ ते कोई उत्थे जे मसला होया तां ही जाण दी लोड़ पई है, अदरवाइज ते किहनूं जाण दी किते लोड़ की है? बीजेपी आपदे पद्धर ते मसला हल करा सकदी सी जां नहीं, केंद्र सरकार आपदे पद्धर ते मसला हल करा सकदी सी जां नहीं? देखो जदों मसला केंद्र सरकार को आएगा तो जरूर केंद्र सरकार को आ चुके है। भुल्लर साहब हाँ, तुम्हें अपडेट नहीं आएगा? मैं नहीं अपडेट मैं तुम्हें दसदा, तुम क्या भी केंद्र सरकार कराएगी? मैं जो मसला उन्होंने को आ गया तो आपे उस इंटरफेयर करे, उन्होंने हल कराने की कोशिश करेंगे, जो भी है और हल करा चाहिए केंद्र सरकार ने ही, और जी उतों की गवर्नमेंट हैगी है उन्होंने भी अपने कॉन्फिडेंस लेना चाहिए, क्योंकि देखो हर स्टेट के लोग अलग अलग स्टेटों में जाके काम कर रहे हैं, वसे हुए ने। फॉर एग्जाम्पल अगर पंजाब का ही लै लीए जां चंडीगढ़ मोहाली के नेड़े ही लै लीए असी, तो इतने 10,000 के करीब जिहड़ा हैगा पहाड़ों तो आके, चाहे उत्तरांचल है चाहे तुहाडा हिमाचल है, उत्थों लोग आके वसे है, और तुसीं उत्थे जाके जमीन भी नहीं लै सकते, तुसीं घर नहीं बना सकते, पर उन्हां नूं इत्थे आपां वोट का अधिकार भी दे रहे हैं, सब कुछ दे रहे हैं। तो इस करके आपस में, क्योंकि हिंदुस्तान एक स्टेट पूरा कंट्री है और जिहड़ियां अलग अलग स्टेटों तों आके लोग एक दूजे घर जाते, इन्हां नूं सोचना पवेगा। सतेंद्र सिंह गिल, जमीन उत्थे हुण सोना उगलन लगी है, कहिंदे भाव बहुत वध गए हैगे, जमीन है जिहड़ी बड़ी कीमती है कि इस भाईचारे कोल। सतेंद्र सिंह गिल, तुहाडी कोई सुनवाई नहीं हो रही? जां जिहड़ा सवाल मैं इन्हां नूं भुल्लर साहब नूं कीता हैगा, सेम यही सवाल कांग्रेस अगे हैगा, सेम यही सवाल तुहाडे अगे भी हैगा कि चाह दा कप पीने आ तुसीं भरोसा लै के वापस आ जांदे, इस तों अगे कुछ नहीं? केपी जी, जो हले तक उत्थे सिख सेफ ने जां उहनां नूं कोई नहीं दिक्कत नहीं आ रही, दिक्कतां तां हैगियां बट जिहड़ी हल तक सेफ है इसे करके वादा काम कर नहीं कर पा रहे। गिल साहब तुहानूं पता होगा जिहड़ा श्रोमणी अकाली दल दा सिक्योरिटी लगी होई है, दुकानां बंद पईआं ने, प्रेशर है उसे करके ही सारा मेंटेन हले तक हैगा। जे साडे सिख जथेबंदियां दा प्रेशर ना हुंदा तां हुण तक शायद उहनां दा वध नुकसान हो जाणा सी। सो इह जिहड़े तुहाडे सवाल दा ते जवाब इह है। बाकी सेंट्रल गवर्नमेंट दी गल कीती, सब मसले हल हो जाएंगे, कोई दिक्कत नहीं आनी। प्रेशर गुजरात वेल तुहाडा प्रेशर बिल्कुल हैगा, बिल्कुल प्रेशर है। सुन लो गिल साहब, सवाल बिल्कुल हैगा, श्रोमणी अकाली दल दा प्रेशर है, भारतीय जनता पार्टी दी केंद्र सरकार दा प्रेशर है, जां पंजाब कांग्रेस पंजाब सरकार दे वफद दा प्रेशर है? पंजाब कांग्रेस दे वफद दा ते कोई प्रेशर नहीं हैगा, प्रेशर हमेशा जिहड़े भाईवाल हुंदे उहनां दा ही हुंदा। तुहाडे दोनों दा मिल के प्रेशर है? बिल्कुल
ਫਿਰ ਇਹਨੀ ਦੇਰ ਤੋਂ ਮਸਲਾ ਲੜਦਾ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੈਸ਼ਰ ਹੈ ਤੇ ਹਲੇ ਤੱਕ ਸਿੱਖ ਉੱਥੇ ਹੀ ਨੇ, ਉੱਥੇ ਹੀ ਰਹਿਣਗੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ। ਦਿੱਕਤ ਕੀ ਆਈ ਹੈ ਬੇਸਿਕਲੀ, ਇਹਦੇ ਪਿੱਛੇ ਚੱਕਰ ਕੀ ਹੈ, ਜਿਹੜੇ ਇਹ ਸਫਾਈ ਕਰਮਚਾਰੀ ਆ ਸਾਰੇ ਉੱਥੇ, ਪਹਿਲਾਂ ਤਾਂ ਮਸ਼ੀਨਸ ਨਹੀਂ ਹੁੰਦੀਆਂ ਸੀ, ਲੋਕਲ ਨੂੰ ਸੂਟ ਹੁੰਦਾ ਸੀ ਵੀ ਇਹ ਸ਼ਹਿਰ ਸਾਫ਼ ਰੱਖਦੇ, ਜਦੋਂ ਦੀਆਂ ਮਸ਼ੀਨਸ ਆ ਗਈਆਂ ਨੇ ਉਹ ਤੋਂ ਬਾਅਦ ਇਹਨਾਂ ਨੂੰ ਹੋ ਗਿਆ ਵੀ ਜਿਸ ਥਾਂ 'ਤੇ ਇਹਨਾਂ ਦੀ ਰਿਹਾਇਸ਼ ਹੈ, ਹਾਲਾਂਕਿ ਰੂਮ ਬਹੁਤ ਛੋਟੇ ਆ, 8x7 ਫੁੱਟ ਦੇ ਰੂਮ ਨੇ ਇਹਨਾਂ ਦੀਆਂ, ਚਾਲਾਂ ਨੇ ਜਿਵੇਂ ਮੁੰਬਈ 'ਚ ਨੇ, ਬਟ ਹੁਣ ਉਹਦੀ ਜਗ੍ਹਾ ਦੀ ਕੀਮਤ ਬਹੁਤ ਹੋ ਗਈ, ਸਰਕਾਰ ਨੂੰ ਲਾਲਚ ਹੋ ਗਿਆ, ਜਾਂ ਉੱਥੋਂ ਦੇ ਜਿਹੜੇ ਪਾਵਰ ਹਾਊਸਿਸ ਉਹਨਾਂ ਨੂੰ ਹੋ ਗਿਆ ਵੀ ਇੱਥੇ ਮੌਲ ਤਿਆਰ ਕੀਤੇ ਜਾਣ, ਜਾਂ ਸਾਰਾ ਕੁਛ ਹੋਏ। ਦਿੱਕਤ ਇਹ ਆਈ ਆ, ਪਰ ਕੋਈ ਫਿਕਰ ਵਾਲੀ ਗੱਲ ਨਹੀਂ, ਗੁਜਰਾਤ ਵਿੱਚ ਵੀ ਦਿੱਕਤ ਆਈ ਸੀ, ਮਸਲਾ ਉੱਥੇ ਵੀ ਹੱਲ ਹੋ ਗਿਆ ਸੀ। ਗੁਜਰਾਤ ਵਾਲਾ ਸਵਾਲ ਚਾਹੂਗਾ ਤੁਸੀਂ ਆਪ ਹੀ ਚੁੱਕ ਲਿਆ, ਗੁਜਰਾਤ ਵਾਲਾ ਸਵਾਲ ਤੁਸੀਂ ਆਪ ਹੀ ਚੁੱਕ ਲਿਆ, ਮੈਂ ਉਸ ਸਵਾਲ 'ਤੇ ਵੀ ਆਊਂਗਾ। ਪ੍ਰਸਮਨਜੀਤ ਸਿੰਘ, ਇਸ ਮਸਲੇ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਵੇ, ਸਿਆਸਤ ਦੇ ਨਜ਼ਰੀਏ ਨਾਲ ਸਮਝਿਆ ਜਾਵੇ, ਜਾਂ ਸਮਝਿਆ ਜਾਵੇ ਕਿ ਉੱਥੇ ਪ੍ਰਭਾਵ ਆ ਜਿਹੜਾ ਖਾਸੀ ਭਾਈਚਾਰਾ ਜਿਹੜਾ ਪ੍ਰਭਾਵ ਹੈਗਾ, ਉਸ ਪ੍ਰਭਾਵ ਦੇ ਹੇਠਾਂ ਸਰਕਾਰ ਨੂੰ ਕੰਮ ਕਰਨਾ ਹੀ ਪਵੇਗਾ। ਦੇਖੋ, ਮੈਂ ਬਹੁਤ ਦੇਰ ਮੇਘਾਲਿਆ 'ਚ ਕਈ ਵਾਰੀ ਰਹਿ ਕੇ ਵੀ ਆਇਆ, ਮਹੀਨਾ ਮਹੀਨਾ ਵੀ ਰਿਹਾ। ਪਹਿਲਾਂ ਤਾਂ ਇਹ ਗੱਲ ਸਮਝੋ ਕਿ ਤੁਹਾਨੂੰ ਉਹ ਅਲੱਗ ਢੰਗ ਨਾਲ ਦੇਖਦੇ ਆ। ਉੱਥੇ 3 ਟ੍ਰਾਈਬ ਆ, ਖਾਸੀ ਹਿਲਸ ਆ, ਗਾਰੋ ਹਿਲਸ ਆ, ਜੈਂਤੀਆ ਹਿਲਸ ਆ, ਕੋਲਾ ਕਾਲਾ ਉੱਥੋਂ ਨਿਕਲਦਾ, ਜ਼ਿਆਦਾ ਕੋਈ ਹੋਰ ਹੋਏ, ਪਰ ਉਹ ਜਿਹੜੇ ਬੰਦੇ ਉਹਨਾਂ ਦੇ ਲੀਡਰ ਆ, ਉਹਨਾਂ ਦੇ ਉਹ ਟ੍ਰਾਈਬਲ ਲੀਡਰ ਜ਼ਿਆਦਾ ਇੰਪੋਰਟੈਂਟ ਆ, ਇਲੈਕਸ਼ਨਾਂ ਚੀਫ ਮਿਨਿਸਟਰ ਇਹ ਵਗੈਰਾ ਉਹ ਬਹੁਤਾ ਨਹੀਂ, ਉਹਨਾਂ ਦੀਆਂ ਆਪਣੀਆਂ ਡਿਸਟ੍ਰਿਕਟ ਆਟੋਨਮਸ ਕੌਂਸਲਸ ਆ, DACs ਉਹਨਾਂ ਨੂੰ ਕਹਿੰਦੀਆਂ, ਉਹਨਾਂ ਦੀ ਉਹ ਮਿਨਿਸਟਰੀ ਵਾਂਗੂ ਕੰਮ ਕਰਦੀਆਂ, ਜਾਣੀ ਜਿਹੜਾ ਉਹਨਾਂ ਦਾ ਭਾਈਚਾਰਾ ਟ੍ਰਾਈਬਲ ਭਾਈਚਾਰਾ ਖਾਸੀਆਂ ਦਾ, ਉਹਦੇ ਵਿੱਚ ਜਿਹੜੀ ਇੱਕ ਵਾਰੀ ਸੀਟੀ ਵੱਜ ਜਾਂਦੀ ਆ, ਉਹ ਹੀ ਰੂਲ ਜਿਵੇਂ ਉਹ ਚੁਣਾਉਣਾ ਚਾਹੁੰਗੇ ਉਵੇਂ ਚੱਲੂਗਾ, ਬਿਲਕੁਲ ਚੱਲਦਾ। ਔਰ ਜਦੋਂ ਤੁਸੀਂ ਜਾਓਗੇ ਨਾ, ਤੁਹਾਨੂੰ ਤਾਂ ਉਹ ਸਾਫ਼ ਕਹਿੰਦੇ ਆ, ਤੁਸੀਂ ਕਿੱਥੋਂ ਆਏ ਆ, ਇੰਡੀਆ ਤੋਂ ਆਏ ਆ, ਇੰਝ ਪੁੱਛਦੇ ਆ ਤੁਹਾਨੂੰ ਉਹ। ਸਾਡੇ ਵੇਖਣ ਦੀਆਂ ਗੱਲਾਂ, ਸਾਡਾ ਪ੍ਰੋਫੈਸਰ ਦੋਸਤ ਉੱਥੇ ਸ਼ਿਲੋਂਗ ਦੀ ਯੂਨੀਵਰਸਿਟੀ 'ਚ ਪੜ੍ਹਾਉਂਦਾ ਰਿਹਾ 10 ਸਾਲ, ਅਤੇ ਮੈਂ ਉਹਦੇ ਕੋਲ ਉਹਨੂੰ ਮਿਲ ਜਾਂਦਾ ਸੀ, ਮੈਂ ਆਸਾਮ 'ਚ ਹੁੰਦਾ ਸੀ ਉਦੋਂ। ਇਸ ਕਰਕੇ ਜਿਹੜੀ ਇਹ ਗੱਲ ਨੂੰ ਹੈ ਨਾ, ਮੈਂ ਇੱਕ ਗੱਲ ਤੁਹਾਨੂੰ KP ਸਿੰਘ ਜੀ ਦੱਸ ਦਿੰਦਾ, ਤੁਸੀਂ ਡਿਬੇਟ ਰੱਖੀ, ਬੜੀ ਇੰਪੋਰਟੈਂਟ ਡਿਬੇਟ ਹੈਗੀ ਆ। ਇਹ ਜਿਹੜਾ 150 ਘਰ ਦਾ, ਜਿੰਨਾ 150 ਸਾਲ ਦੇ ਉੱਥੇ ਜਿੰਨੇ ਵੀ ਘਰ ਹੈਗੇ, ਥੋੜ੍ਹੇ ਜਿਹੇ ਘਰ ਹੈਗੇ ਆ ਸਿੱਖਾਂ ਦੇ, ਇਹ ਇੱਕ ਲਿਟਮਸ ਟੈਸਟ ਆ ਕਿ ਦੇਸ਼ ਨੇ ਇਕੱਠੇ ਰਹਿਣਾ ਜਾਂ ਦੇਸ਼ ਨੇ ਅਲੱਗ ਅਲੱਗ ਹੋਣਾ। ਤੁਸੀਂ ਇਹ ਗੱਲ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਹੇ ਹੋ। ਬਿਲਕੁਲ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕਿਉਂ 150 ਸਾਲ ਤੋਂ ਬੰਦੇ ਉੱਥੇ ਬੈਠੇ, 200 ਸਾਲ, ਚਲੋ ਅਖਬਾਰਾਂ 'ਚ ਕੋਈ 150 ਕਹਿੰਦਾ, ਕੋਈ 250 ਕਹਿੰਦਾ, 150 ਵੀ ਘੱਟ ਨਹੀਂ ਹੁੰਦਾ। ਉਦੋਂ ਉਹ ਗਏ ਉੱਥੇ, ਉਹ ਕਹਿੰਦੇ ਕਿ ਸਾਨੂੰ ਉਹ ਜਿਹੜੀ ਉਹਨਾਂ ਦੀ ਕੌਂਸਲ ਹੁੰਦੀ ਆ, ਡਿਸਟ੍ਰਿਕਟ ਆਟੋਨਮਸ ਕੌਂਸਲ, ਜਿਹੜੀ ਉਹਨਾਂ ਦੀ ਪੰਚਾਇਤ ਕਹਿ ਲਓ, ਵੱਡੀ ਪੰਚਾਇਤ, ਜਿਹੜੀ ਟ੍ਰਾਈਬ ਦੀ ਪੰਚਾਇਤ ਉਹਨਾਂ ਦਿਨਾਂ 'ਚ ਸੀ, ਉਹ ਹੀ ਸੀ। ਉਹਨਾਂ ਨੇ ਸਾਨੂੰ ਇਹ ਜ਼ਮੀਨ ਅਲਾਟ ਕਰਕੇ ਦਿੱਤੀ ਹੋਈ ਆ, ਸਾਡੇ ਕੋਲ ਕਾਗਜ਼ ਹੈਗੇ ਆ, ਕੋਰਟ 'ਚ ਕੇਸ ਹੋਇਆ 2008 'ਚ, ਉਹ ਡਿਸਾਈਡ ਹੋ ਚੁੱਕਾ, ਫਿਰ ਉਹ ਗਾਂਹ ਕੇਸ ਪਾ ਦਿੰਦੇ। ਫਿਰ ਬੇਸਿਕਲੀ ਲਾਲਚ ਆ, ਕਿਉਂਕਿ ਤੁਹਾਨੂੰ ਪਤਾ ਦਿੱਲੀ ਦੇ ਵਿੱਚ ਵੀ ਪਿੱਛੇ ਜੇ ਨੌਰਥ ਈਸਟ ਦੇ ਜਿਹੜੇ ਬੱਚੇ ਸੀ ਉਹਨਾਂ ਵਿਰੁੱਧ ਕੁਛ ਨਾ ਕੁਛ ਭੜਕਿਆ ਸੀ ਕੰਮ, ਇੱਥੇ ਵੀ ਸਾਡੇ 'ਚ ਵੀ ਇੱਕ ਇਹੋ ਜਿਹੀਆਂ ਫੀਲਿੰਗਾਂ ਕਈ ਵਾਰੀ ਆਉਂਦੀਆਂ। ਹੁਣ ਵੀ ਜਦੋਂ ਪਿੱਛੇ ਰੌਲਾ ਪਿਆ ਸਿਟੀਜ਼ਨਸ਼ਿਪ ਦਾ, ਜਿਹੜੇ ਨਵਾਂ ਰਜਿਸਟਰ ਅਸੀਂ ਨੈਸ਼ਨਲ 2017 ਤੱਕ ਦਾ ਲਾਉਣਾ ਆ, ਅਤੇ ਉਹਨਾਂ ਨੇ ਕਿਹਾ ਅਸੀਂ ਮਿਜ਼ੋਰਮ ਵਾਲਿਆਂ ਨੇ ਕਿਹਾ ਅਸੀਂ ਚੀਨ ਨਾ ਜਾਵਾਂਗੇ, ਵੀ ਆਰ ਵਿਦ ਚਾਈਨਾ, ਵੀ ਆਰ ਕਲੋਜ਼ਰ ਟੂ ਚਾਈਨਾ। ਇਹ ਪਹਿਲਾਂ ਹੀ ਨੌਰਥ ਈਸਟ ਦੀ ਇੱਕ ਪ੍ਰੋਬਲਮ ਹੈਗੀ ਆ, ਉੱਥੇ ਕ੍ਰਿਸਚੀਅਨ ਕਲਚਰ ਹੈਗਾ ਆ, ਉਹ ਤਾਂ ਕਹਿੰਦੇ ਸੀ ਕਿ ਰੇਲਵੇ ਵੀ ਨਹੀਂ ਆਉਣੀ ਚਾਹੀਦੀ ਸ਼ਿਲਾਂਗ ਨੂੰ। ਦੇਖੋ ਜੇ ਇੰਨੇ ਸਾਲ ਜੇ ਉਹਨਾਂ ਨੇ ਸਰਵਾਈਵ ਕੀਤਾ, ਪ੍ਰਸਮਜੀਤ ਸਿੰਘ, ਕੋਈ ਤਾਂ ਗੱਲ ਹੋਊਗੀ ਨਾ। ਬਿਲਕੁਲ, ਉਹਨਾਂ ਦੀ ਦੇਖੋ ਇੱਕ ਤਾਂ ਧਰਮ ਆ, ਕ੍ਰਿਸਚੀਅਨ ਆ ਜ਼ਿਆਦਾ, ਔਰ ਦੂਜਾ ਉਹਨਾਂ ਦੀ ਟ੍ਰਾਈਬਲ ਅਫਿਨਿਟੀ ਆ ਬੜੀ ਸਟਰੋਂਗ ਹੈਗੀ ਆ। ਇਸ ਕਰਕੇ ਇਹ ਲਿਟਮਸ ਟੈਸਟ ਮੈਂ ਤਾਂ ਕਹਿੰਦਾ ਕਿ ਜਿਹੜੇ ਆਪਣੇ ਮਤਲਬ BJP ਲਈ ਮੈਂ ਕਹਿ ਰਿਹਾ, BJP ਦੀ ਸੈਂਟਰ ਸਰਕਾਰ ਕੌਣ, ਕਿਉਂਕਿ ਅਸੀਂ ਤਾਂ ਪੰਜਾਬ 'ਚ ਹਾਂ, ਜੇ ਪੰਜਾਬ 'ਚ ਕਿਸੇ ਘੱਟ ਗਿਣਤੀ ਦੇ ਨਾਲ ਜਾਂ ਕਿਸੇ ਵੀ ਬਾਹਰੋਂ ਆਏ ਧੱਕਾ ਹੁੰਦਾ, ਤਾਂ ਉਹ ਸਾਡੀ ਜ਼ਿੰਮੇਵਾਰੀ ਜ਼ਿਆਦਾ ਬਣੂਗੀ ਕਿ ਅਸੀਂ ਉਹਨਾਂ ਨੂੰ ਇਨਸਾਫ਼। ਇਹ BJP ਲਈ ਅਗਨੀ ਪ੍ਰੀਖਿਆ, ਬਿਲਕੁਲ, ਮੈਂ ਤਾਂ ਕਹਿੰਦਾ ਲਿਟਮਸ ਟੈਸਟ ਆ, ਇੱਥੋਂ ਇਹ ਪਤਾ ਲੱਗ ਜੂਗਾ। ਹਾਲਾਂਕਿ ਗੁਜਰਾਤ ਵੀ ਇੱਕ ਹੋਰ ਟੈਸਟ ਹੈਗਾ, ਉੱਥੇ ਕੰਟੈਸਟ ਕਰ ਰਿਹਾ, ਕੱਢ ਰਹੇ ਪੰਜਾਬੀਆਂ ਨੂੰ, ਇਹ ਉਹ ਨਹੀਂ ਸੀ ਕਰਨਾ ਚਾਹੀਦਾ। ਇਹ ਆਪਣੇ ਸੂਬੇ ਦੇ ਵਿੱਚ ਜਿੱਥੋਂ ਪ੍ਰਧਾਨ ਮੰਤਰੀ ਆਉਂਦੇ ਆ, ਜੇ ਉੱਥੇ ਇੰਝ ਕਰਨਗੇ ਇਹਦੇ 'ਤੇ, ਇਹਦੇ ਬਿਲਕੁਲ ਹੀ ਹੈਗਾ ਦੋ ਕਾਰਨ ਕਰਕੇ। ਇੱਕ ਤਾਂ ਉਹ ਇੰਨੇ ਦੇਰ ਦੇ ਵਸਨੀਕ ਆ, ਉਹਨਾਂ ਨੂੰ ਵੈਸੇ ਨਹੀਂ ਉਠਾਉਣਾ ਚਾਹੀਦਾ, ਦੂਜੀ ਗੱਲ ਉਹ ਦਲਿਤ ਹੈਗੇ ਆ, ਤੀਜੀ ਗੱਲ ਉਹ ਸਿੱਖ ਹੈਗੇ ਆ, ਅਤੇ ਪੰਜਾਬੀ ਵੀ ਹੈਗੇ ਆ। ਇਸ ਔਰ ਕੋਈ ਬਹੁਤ ਵੱਡਾ ਉਹ ਮੱਲ ਨਹੀਂ ਮਾਰੀ ਬੈਠੇ ਹੋ ਕਿ ਆਪਣੇ ਬਹੁਤ ਗਰੀਬ ਲੋਕ ਆ, ਤੁਸੀਂ ਜੇ ਉਹਨਾਂ ਨੂੰ ਵਸਾ ਨਹੀਂ ਸਕਦੇ, ਤੁਸੀਂ ਉਹਨਾਂ ਨੂੰ ਉੱਥੇ ਹੱਕ ਨਹੀਂ ਦੇ ਸਕਦੇ, ਤਾਂ ਇਹਦਾ ਮਤਲਬ ਤੁਹਾਡਾ ਕੋਈ ਹੱਕ। ਠੀਕ ਹੈ ਪ੍ਰਸਮਜੀਤ, ਮੈਂ ਥੋੜ੍ਹਾ ਬ੍ਰੇਕ ਲੈਣਾ, ਤੁਸੀਂ ਬਹੁਤ ਵੱਡਾ ਸਵਾਲ ਚੁੱਕ ਲਿਆ, ਲਿਟਮਸ ਟੈਸਟ। ਬ੍ਰੇਕ ਤੋਂ ਵਾਪਸ ਆ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਡਾਕਟਰ ਢਿੱਲੋਂ ਤੋਂ, ਇਹ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਇਸ ਭਾਈਚਾਰੇ ਨੂੰ ਦਿੱਕਤ ਕਿਉਂ ਹੈਗੀ ਹੈ, ਜੇ ਇਸ ਦਿੱਕਤ ਦੇ ਵਿਚਾਲੇ ਜੇ ਇਕੱਲੀ ਗੱਲ ਮੇਘਾਲਿਆ ਦੀ ਕਰਨੀ, ਸ਼ਿਲੌਂਗ ਦੀ ਕਰਨੀ, ਇਸ ਤੋਂ ਅੱਗੇ ਗੱਲ ਗੁਜਰਾਤ ਦੀ ਵੀ ਕਰਨੀ ਪਊਗੀ, ਰਾਜਸਥਾਨ ਦੀ ਵੀ ਕਰਨੀ ਪਊਗੀ, ਮੱਧ ਪ੍ਰਦੇਸ਼ ਦੀ ਵੀ ਕਰਨੀ ਪਊਗੀ। ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜ਼ਰੂਰ। ਸਵਾਲ ਇੱਕੋ ਪੁੱਛ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਮੁਲਕ ਦੇ ਕਈ ਹਿੱਸਿਆਂ ਵਿੱਚ ਸਿੱਖਾਂ ਨੂੰ ਬਾਹਰੀ ਹੁੰਦਾ ਅਹਿਸਾਸ ਕਰਾਉਣ ਪਿੱਛੇ ਕਿਹੜੀ ਸਿਆਸਤ ਆ? ਬ੍ਰੇਕ 'ਤੇ ਜਾਣ ਤੋਂ ਪਹਿਲਾਂ ਢਿੱਲੋਂ ਸਾਹਿਬ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਕਿ ਸਾਨੂੰ
ਜਿਹੜਾ ਰੀਜਨਲਿਜ਼ਮ ਆ ਉਹ ਇਤਨਾ ਜ਼ਿਆਦਾ ਹਾਵੀ ਹੋ ਚੁੱਕਿਆ ਕਿ ਉਹ ਬਾਹਰਲੇ ਕਿਸੇ ਆਊਟਸਾਈਡਰ ਨੂੰ ਟੋਲਰੇਟ ਨਹੀਂ ਕਰਦਾ ਐਕਸੈਪਟ ਇਨ ਪੰਜਾਬ। ਆ ਪੰਡਿਤਾਂ ਨੂੰ ਕੱਢ ਦਿੱਤਾ ਕਸ਼ਮੀਰ ਦੇ ਵਿੱਚੋਂ, ਜੇ ਪੰਡਿਤਾਂ ਨੂੰ ਨਹੀਂ ਵਾਪਸ ਲਿਜਾ ਸਕਿਆ ਮੋਦੀ ਤਾਂ ਹੋਰ ਸਿੱਖਾਂ ਨੂੰ ਕਿੱਥੋਂ ਵਾਪਸ ਕਰ ਦੂਗਾ ਉੱਥੇ। ਮਤਲਬ ਇੱਕ ਬੜੀ ਇੰਪੋਰਟੈਂਟ ਗੱਲ ਆ। ਫਿਰ ਪੰਡਿਤਾਂ ਲਈ ਇੰਨੀ ਜ਼ਿਆਦਾ ਹਮਦਰਦੀ ਆ ਜਿਹਦੀ ਇੰਤਹਾ ਕੋਈ ਨਹੀਂ, ਉੱਥੇ ਕਲੋਨੀਆਂ ਵੀ ਬਣਾਈਆਂ ਜਾ ਰਹੀਆਂ, ਉਹਨਾਂ ਨੂੰ ਵਜ਼ੀਫੇ ਵੀ ਦਿੱਤੇ ਜਾ ਰਹੇ ਆ, ਪੈਨਸ਼ਨਾਂ ਵੀ ਦਿੱਤੀਆਂ ਜਾ ਰਹੀਆਂ, ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ, ਕੀ ਅਤੇ ਕੀ ਨਹੀਂ ਦਿੱਤਾ ਜਾ ਰਿਹਾ। ਪਰ ਉਹਨਾਂ ਦੀ ਤਾਂ ਵਿਚਾਰਿਆਂ ਗਰੀਬਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ। ਉਹਨਾਂ ਦੀਆਂ 50 ਦੁਕਾਨਾਂ ਜਿੰਦੇ ਲੱਗੇ ਪਏ ਆ, 50-50 ਸ਼ੋਪਸ ਇਨ ਦੈਟ ਸਟਰੀਟ ਵਿੱਚ ਦੇ ਓਨ ਸਿੱਖ ਉੱਥੇ ਜਿਹੜੇ ਗਰੀਬ ਉਹ 50 ਦੀਆਂ 50 ਬੰਦ ਪਈਆਂ। ਔਰ ਜਿਹੜੇ ਮਾਲਕ ਆ ਉਹ ਵਿਚਾਰੇ ਕਿਤੇ ਮਜ਼ਦੂਰੀ ਕਰਦੇ ਆ, ਮਜ਼ਦੂਰੀ ਵੀ ਉਹਨਾਂ ਨੂੰ ਮਤਲਬ ਖਾਸੀ ਜਿਹੜੇ ਆ ਉਹ ਨਹੀਂ ਇੰਪਲਾਏ ਕਰਦੇ ਫੋਰ ਦੈਟ ਪਰਪਸ, ਉਹ ਭੁੱਖੇ ਮਰ ਰਹੇ, ਉਹ ਮਤਲਬ ਇਸ ਵੇਲੇ ਮਰਨ ਦੇ ਕੰਗਾਰ ਦੇ ਉੱਤੇ ਆ। ਗਿੱਲ ਸਾਹਿਬ ਨੇ ਗੱਲ ਕੀਤੀ ਸੀ ਗੁਜਰਾਤ ਦੀ, ਇਹਨਾਂ ਨੂੰ ਮੇਰੇ ਖਿਆਲ ਪਤਾ ਨਹੀਂ, ਇਹ ਪੂਰਾ ਪਤਾ ਕਰਕੇ ਆਇਆ ਕਰੋ। ਗੁਜਰਾਤ ਦੇ ਵਿੱਚ 50,000 ਤੋਂ ਵੱਧ ਸਿੱਖ ਪਰਿਵਾਰਾਂ ਨੂੰ ਜਿਹੜਾ 65 ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਦੇ ਕਹਿਣ ਦੇ ਉੱਤੇ ਉੱਥੇ ਜ਼ਮੀਨਾਂ ਉਹਨਾਂ ਨੇ ਖਰੀਦੀਆਂ, ਇੱਥੋਂ ਉਹ ਜ਼ਮੀਨਾਂ ਖਰੀਦ ਕੇ ਚੁੱਲ੍ਹੇ ਵੇਚ ਕੇ ਮਕਾਨ ਵੇਚ ਕੇ ਸਾਰੀਆਂ ਜ਼ਮੀਨ ਜਾਇਦਾਦਾਂ ਵੇਚ ਕੇ ਉੱਥੇ ਉਹਨਾਂ ਨੇ ਜ਼ਮੀਨਾਂ ਖਰੀਦੀਆਂ। ਖਰੀਦਣ ਤੋਂ ਬਾਅਦ ਉੱਥੇ ਉਹਨਾਂ ਦੇ ਇੰਤਕਾਲ ਹੋ ਗਏ, ਪੋਜੈਸ਼ਨ ਹੋ ਗਏ, ਰਜਿਸਟਰੀਆਂ ਹੋ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਆਬਾਦ ਕੀਤਾ ਆਪਣੇ ਲਾਈਫ ਦੇ ਰਿਸਕਾਂ ਦੇ ਉੱਤੇ ਜਾ ਕੇ, ਹੁਣ ਉਹ ਆਬਾਦ ਹੋ ਗਈਆਂ। ਮੋਦੀ ਸਾਹਿਬ ਬਤੌਰ ਚੀਫ ਮਿਨਿਸਟਰ ਉਹਨਾਂ ਨੂੰ ਉਜਾੜਨ ਲਈ ਹਰ ਐਫਰਟ ਕਰਦੇ ਰਹੇ ਆਪ ਆਫਿਸ ਓਨ, ਹੁਣ ਤਾਂ ਉਹ ਪ੍ਰਾਈਮ ਮਿਨਿਸਟਰ ਬਣ ਗਏ। ਔਰ ਉਹਨਾਂ ਨੇ ਕੇਸ ਦਿੱਤਾ, ਗੱਲ ਕਹਿ ਰਿਹਾ ਤੁਸੀਂ ਮੋਦੀ ਸਾਹਿਬ ਜਿਹੜਾ ਇਲਜ਼ਾਮ ਲਾ ਰਹੇ, ਨਾ ਮੈਂ ਇਲਜ਼ਾਮ ਨਹੀਂ ਲਾ ਰਿਹਾ, ਇਟ ਇਜ਼ ਅ ਫੈਕਟ। ਇਲਜ਼ਾਮ ਤਾਂ ਹੁੰਦਾ ਨਾ ਜੇ ਉਹ ਗੱਲ ਨਾ ਹੋਵੇ। ਉਦੋਂ ਮੁੱਖ ਮੰਤਰੀ ਸੀ, ਉਦੋਂ ਮੁੱਖ ਮੰਤਰੀ ਸੀ ਜਦੋਂ ਹਾਈ ਕੋਰਟ ਤੱਕ ਗਏ ਆ, ਸੁਪਰੀਮ ਕੋਰਟ ਵੀ ਉਹ ਲੈ ਕੇ ਗਏ ਆ ਮੋਦੀ ਸਾਹਿਬ। ਮੈਂ ਆਈ ਐਮ ਟਾਕਿੰਗ ਔਨ ਫੈਕਟਸ, ਜੇ ਫੈਕਟਸ ਹੁੰਦੇ ਉਹ ਇਲਜ਼ਾਮ ਨਹੀਂ ਹੁੰਦਾ। ਠੀਕ ਠੀਕ, ਅੱਛਾ ਮੈਂ ਆਊਂਗਾ। ਉਹ ਵਿਚਾਰੇ ਜੁਡੀਸ਼ਰੀ ਕੋਲ ਗਏ, ਜੁਡੀਸ਼ਰੀ ਕੋਲ ਗਏ, ਉੱਥੇ ਸੈਸ਼ਨ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ, ਕਿਉਂਕਿ ਉਹਨਾਂ ਦਾ ਲੀਗਲੀ ਇਤਨਾ ਸਟਰੋਂਗ ਕੇਸ ਆ ਜਿਸ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ ਈਜ਼ੀਲੀ। ਫਿਰ ਉਹਨਾਂ ਨੇ ਟੋਰਚਰ ਕੀਤਾ ਔਰ ਅਪੀਲ ਕੀਤੀ ਮੋਦੀ ਸਰਕਾਰ ਨੇ ਟੂ ਦੀ ਗੁਜਰਾਤ ਹਾਈ ਕੋਰਟ। ਗੁਜਰਾਤ ਹਾਈ ਕੋਰਟ ਨੇ ਫਿਰ ਫੈਸਲਾ ਦਿੱਤਾ ਉਹਨਾਂ ਦੇ ਹੱਕ ਵਿੱਚ ਜ਼ਿਮੀਂਦਾਰਾਂ ਦੇ, ਪੰਜਾਬੀ ਸਿੱਖ ਜ਼ਿਮੀਂਦਾਰਾਂ ਦੇ। ਫਿਰ ਮੋਦੀ ਸਾਹਿਬ ਨੇ ਜੱਫੀਆਂ ਪਾਈਆਂ, ਐਵੇਂ ਗੋਡੇ ਹੱਥ ਲਾਏ ਪ੍ਰਕਾਸ਼ ਸਿੰਘ ਬਾਦਲ ਦੇ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹ ਚੋਂ ਇੱਕ ਲਫ਼ਜ਼ ਨਹੀਂ ਕਦੇ ਉਹਨਾਂ ਦੇ ਹੱਕ ਵਿੱਚ ਨਿਕਲਿਆ ਜਿਹੜੇ ਉੱਥੋਂ ਵਿਚਾਰੇ ਉਜਾੜੇ ਜਾ ਉਹ ਇੱਥੇ ਵੀ ਆਏ ਸੀਗੇ, ਇੱਥੇ ਪਠਾਨਕੋਟ ਦੇ ਵਿੱਚ ਵੀ ਆ, ਇੱਥੇ ਵੀ ਆਏ ਵਿਚਾਰੇ ਕਿੰਨੀ ਵਾਰੀ। ਤਾਂ ਉਹ ਵਿਚਾਰਿਆਂ ਨੂੰ ਹੁਣ ਜਿਹੜੀ ਉਹਨਾਂ ਦੀਆਂ ਅੱਗੇ ਦੂਸਰੀ ਜਾਂ ਤੀਸਰੀ ਪੀੜ੍ਹੀ ਆ, ਉਹਨੂੰ ਤਾਂ ਇਹੀ ਨਹੀਂ ਪਤਾ ਸਾਡਾ ਪਿੰਡ ਕਿਹੜਾ ਸੀਗਾ ਔਰ ਕਿਹੜਾ ਉਹਨਾਂ ਨੂੰ ਪਿੰਡ ਦੇ ਵਿੱਚੋਂ ਜਿੱਦਾਂ ਜ਼ਮੀਨਾਂ ਹੀ ਵੇਚਤੀਆਂ, ਸਾਰੇ ਚੁੱਲ੍ਹੇ ਵੇਚ ਦਿੱਤੇ, ਜਾਇਦਾਦਾਂ ਵੇਚਤੀਆਂ, ਮਕਾਨ ਵੇਚਤੇ, ਕਿੱਥੇ ਜਾਣਗੇ ਉਹ। ਮਤਲਬ ਔਰ ਸੁਪਰੀਮ ਕੋਰਟ ਦੇ ਵਿੱਚ ਮਿਸਟਰ ਮੋਦੀ ਪਰਸਨਲੀ ਕੇਸ ਲੈ ਕੇ ਗਿਆ। ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਆਈ ਐਮ ਟੈਲਿੰਗ ਯੂ ਦ ਫੈਕਟ, ਠੀਕ ਹੈ, ਵਿਚ ਇਜ਼ ਅ ਟਰੁੱਥ ਐਂਡ ਇਟ ਕੈਨ ਬੀ ਵੈਰੀਫਾਈਡ। ਮੈਂ ਉਸ ਦਾ ਜਵਾਬ ਦੇਣ ਨੂੰ ਤਿਆਰ ਹਾਂ। ਜੋ ਮੁੱਖ ਮੰਤਰੀ ਦੇ ਹੁੰਦਿਆਂ ਉਹਨਾਂ ਨੇ ਜੋ ਮੁੱਖ ਮੰਤਰੀ ਹੁੰਦਿਆਂ ਉਹਨਾਂ ਨੇ ਇਹ ਕੇਸ ਕੋਰਟ ਵਿੱਚ ਲੈ ਕੇ ਗਏ, ਹਾਂਜੀ, ਕੀ ਪ੍ਰਧਾਨ ਮੰਤਰੀ ਹੁੰਦਿਆਂ ਵੀ ਉਹਨਾਂ ਦਾ ਰਵੱਈਆ ਹੀ ਰਹੂਗਾ? ਐਗਜੈਕਟਲੀ, ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਦੇ ਉੱਤੇ ਬਹੁਤ ਸਾਰੀਆਂ ਇਸ ਕਿਸਮ ਦੀਆਂ ਅਪੀਲਾਂ ਕੀਤੀਆਂ ਗਈਆਂ, ਬੇਨਤੀਆਂ ਕੀਤੀਆਂ ਗਈਆਂ, ਮੈਮੋਰੈਂਡਮ ਦਿੱਤੇ ਗਏ ਵੀ ਰੱਬ ਦਾ ਵਾਸਤਾ ਸੁਪਰੀਮ ਕੋਰਟ 'ਚੋਂ ਕੇਸ ਵਿਦਡਰਾ ਕਰ ਲਓ। ਹੁਣ ਸੁਪਰੀਮ ਕੋਰਟ ਦੇ ਕੋਲ ਕੇਸ ਪੈਂਡਿੰਗ ਪਿਆ, ਇਹ ਸਿਚੁਏਸ਼ਨ ਆ। ਔਰ ਉਹ ਲੈ ਕੇ ਗਏ ਆ ਮੋਦੀ ਸਾਹਿਬ ਆਪ ਇਹਨਾਂ ਦੀ ਡਾਇਰੈਕਸ਼ਨ 'ਤੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਹੈ ਅਗੇਂਸਟ ਦੀ ਡਿਸੀਜਨ ਆਫ ਦੀ ਗੁਜਰਾਤ ਹਾਈ ਕੋਰਟ। ਦਿਸ ਇਜ਼ ਏ ਫੈਕਟ, ਨੋਬਡੀ ਕੈਨ ਡਿਨਾਈ ਦਿਸ ਫੈਕਟ। ਠੀਕ ਹੈ, ਮੈਂ ਇਸ ਸਵਾਲ 'ਤੇ ਆ ਰਿਹਾ ਭੁੱਲਰ ਸਾਹਿਬ, ਇਹਦਾ ਮਤਲਬ ਸਰਕਾਰ 'ਤੇ ਇਲਜ਼ਾਮ ਹੈ, ਬੀਜੇਪੀ 'ਤੇ ਇਲਜ਼ਾਮ ਹੈਗੇ ਆ ਕਿ ਜਿਹੜੇ ਫੈਕਟਸ ਇਹ ਦੱਸਦੇ ਪਏ ਰੈਟਰ ਲੋ, ਉਹਨਾਂ ਦੇ ਤਹਿਤ ਤੁਸੀਂ ਸਿੱਖਾਂ ਨੂੰ, ਕਿਸਾਨਾਂ ਨੂੰ, ਪੰਜਾਬੀਆਂ ਨੂੰ, ਉਹਨਾਂ ਨੂੰ ਜਿਹੜੇ ਸੂਬਿਆਂ ਜਾ ਕੇ ਵਸੇ ਉੱਥੋਂ ਬਾਹਰ ਕੱਢਣਾ ਚਾਹੁੰਦੇ ਹੋ ਤੁਸੀਂ? ਤੁਸੀਂ ਇੱਕ ਚੀਜ਼ ਦੱਸੋ, ਜਿਹੜਾ ਅੱਜ ਸ਼ਿਲੋਂਗ ਦੇ ਵਿੱਚ ਮਾਮਲਾ ਉੱਠਿਆ ਹੈ ਬੀਜੇਪੀ ਤਾਂ ਹੁਣ ਉੱਥੇ ਸਾਂਝ ਬਣੀ ਹੈ, ਪਹਿਲਾਂ ਤਾਂ ਕਾਂਗਰਸ ਹੀ ਸੀ ਉੱਥੇ। ਔਰ ਜਿਹੜਾ ਗੁਜਰਾਤ ਦਾ ਮਾਮਲਾ ਇਹ ਕਹਿ ਰਹੇ ਨੇ ਉੱਥੇ ਲੀਜ਼ ਬੇਸਡ ਜਿਹੜੀ ਹੈ ਜ਼ਮੀਨ ਉੱਥੇ। ਨੋ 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 ਨੋ, ਯੂ ਆਰ ਵੈਰੀ ਰੋਂਗ, ਯੂ ਆਰ ਵੈਰੀ ਰੋਂਗ। ਲੀਜ਼ ਬੇਸਡ ਸੀਗੀ, ਮੈਂ ਆਪਣੀ ਜ਼ਿੰਦਗੀ ਦੇ ਸਕਦਾ ਜੇ ਲੀਜ਼ ਬੇਸਡ ਹੋਵੇ। ਠੀਕ ਹੈ, ਲੀਜ਼ ਬੇਸਡ ਇੱਥੇ ਹੋ ਸਕਦੀ ਹੈ, ਉੱਥੇ ਹੋ ਹੀ ਨਹੀਂ ਸਕਦੀ। ਪੰਜਾਬ ਦੇ ਵਿੱਚ ਕਿਹੜੀ ਲੀਜ਼ ਬੇਸਡ ਲੈਂਡ ਆ? ਉੱਥੇ ਤੁਸੀਂ ਖਰੀਦੋ, ਰਜਿਸਟਰੀ ਕਰਾਓ, ਇੰਤਕਾਲ ਕਰਾਓ ਤੇ ਪੋਜੈਸ਼ਨ ਲਓ। ਤੁਸੀਂ ਵੀ ਜ਼ਿਮੀਂਦਾਰ ਹੋ, ਬੈਕਗ੍ਰਾਉਂਡ ਤੁਸੀਂ ਵੀ ਜ਼ਿਮੀਂਦਾਰ ਹੋ, ਤੁਹਾਨੂੰ ਪਤਾ ਕੀ ਉਹਨਾਂ ਦੀ। ਤੁਸੀਂ ਇਸ ਚੀਜ਼ ਨੂੰ ਵਾਪਸ ਲੈ ਸਕਦੇ ਜਿਹੜੀ ਗੱਲ ਤੁਸੀਂ ਕੀਤੀ, ਲੀਜ਼ ਬੇਸ ਜ਼ਮੀਨ। ਨੋ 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 ਨੋ, ਲੀਜ਼ ਬੇਸ ਉੱਥੇ ਜ਼ਮੀਨ ਜਿਹੜੀਆਂ ਸੀਗੀਆਂ ਉੱਥੇ ਅਲਾਟ ਹੋਈਆਂ, ਲੀਜ਼ ਬੇਸ ਦੀ ਰਜਿਸਟਰੀ ਹੋ ਹੀ ਨਹੀਂ ਸਕਦੀ। ਠੀਕ ਹੈ, ਰਜਿਸਟਰੀ ਹੋਈ ਨਹੀਂ ਸੀ, ਮੈਂ ਕੋਈ ਨਹੀਂ ਕਰਦੀ, ਕੰਡੀਸ਼ਨਲ ਰਜਿਸਟਰੀਆਂ ਨਹੀਂ ਹੋਈ ਨਹੀਂ, ਕੰਡੀਸ਼ਨਲ ਰਜਿਸਟਰੀਆਂ ਨੇ ਉੱਥੇ ਨਹੀਂ ਹੋ ਸਕਦੀ। ਮਹਾਰਾਜ ਮੈਂ ਜ਼ਿਮੀਂਦਾਰ ਹਾਂ, ਮੈਨੂੰ ਪਤਾ ਸਾਰੀਆਂ ਗੱਲਾਂ ਦਾ। ਆ ਸ਼ਾਮ ਲਾਟ ਦੀ ਰਜਿਸਟਰੀ ਹੋ ਸਕਦੀ ਹੈ,
ਦੱਸੋ ਹੋ ਸਕਦੀ ਆ ਨਹੀਂ ਹੋ ਸਕਦੀ ਫਾਰੈਸਟ ਲੈਂਡ ਸਾਹਮਣੇ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਪੁੱਲਰ ਸਾਹਿਬ ਫਿਰ ਤੁਸੀਂ ਅਗਾਹ ਕੋਰਟ ਵਿੱਚ ਜਾਂ ਗੁੰਮਰਾ ਕਰੋਗੇ ਚੀਜ਼ਾਂ ਜੇ ਕੋਰਟ ਦੇ ਵਿੱਚ ਵਿਚਾਰਾ ਇਹ ਕੀ ਕਰ ਸਕਦਾ ਪੁੱਲਰ ਸਾਹਿਬ ਤਾਂ ਉਹ ਮਤਲਬ ਗੱਲ ਕਰ ਦਿੰਦੇ ਇੱਕ ਮਿੰਟ ਤੁਸੀਂ ਗੱਲ ਤੇ ਕਰਨ ਦੋ ਤੁਸੀਂ ਨਹੀਂ ਗੱਲ ਕਰੋ ਤੁਸੀਂ ਗੱਲ ਕਰੋ ਤੁਸੀਂ ਲੀਜ਼ ਬੇਸ ਕਹਿ ਕੇ ਨਾ ਸਾਰੀ ਗੱਲ ਦਾ ਸੱਤਿਆਨਾਸ਼ ਕਰ ਦਿੱਤਾ ਲੀਜ਼ ਬੇਸ ਉੱਤੇ ਹੋ ਹੀ ਨਹੀਂ ਸਕਦੀ ਚਲੋ ਤੁਸੀਂ ਤੇ ਸਿਰਫ ਬੀਜੇਪੀ ਨੂੰ ਟਾਰਗੇਟ ਕਰਕੇ ਸੱਤਿਆਨਾਸ਼ ਕਰੀ ਜਾਂਦੇ ਹੋ ਹਰ ਗੱਲ ਦਾ ਤੁਸੀਂ ਬੀਜੇਪੀ ਦਾ ਜਾਈ ਜਾਂਦੇ ਹੋ ਛੱਡੋ ਤੁਸੀਂ ਦੋਨੋਂ ਛੱਡੋ ਦੋਨੋਂ ਛੱਡੋ ਸਤਿੰਦਰ ਸਿੰਘ ਗਿੱਲ ਨਹੀਂ ਮੈਨੂੰ ਮੇਰੀ ਗੱਲ ਤੇ ਸੁਣ ਲੈ ਲੀਜ਼ ਬੇਸ ਜ਼ਮੀਨ ਹੈ ਉਹਨੇ ਪੁੱਛ ਲਈਏ ਇੱਕ ਮਿੰਟ ਮੈਂ ਤਾਂ ਗੱਲ ਉਹ ਕਹਿੰਦੇ ਸੀ ਉਹ ਤੈਸੀ ਮੈਨੂੰ ਮੇਰੀ ਗੱਲ ਦਾ ਜਵਾਬ ਦੇ ਲੈਣ ਦੋ ਇਹਨਾਂ ਦੀ ਗੱਲਾਂ ਦਾ ਤੁਸੀਂ ਇਹਨਾਂ ਦੀ ਗੱਲਾਂ ਕਰ ਲਈਆਂ ਅਕਾਲੀ ਦਲ ਤਾਂ ਹੁਣ ਮੂੰਹ ਹੀ ਨਹੀਂ ਚੱਕਦਾ ਪਿਆ ਤਾਂ ਗੱਲ ਇਸ ਤਰ੍ਹਾਂ ਹੈ ਕਿ ਜਿੱਦਣ 2.5 ਤੋਂ 3 ਲੱਖ ਜਿਹੜਾ ਸੀਗਾ ਹਿੰਦੂ ਉੱਥੋਂ ਦੇ ਪੰਡਤ ਜਿਹੜੇ ਸੀਗੇ ਉਹ ਕੱਢੇ ਗਏ ਉਦਣ ਤੇ ਕਿਸੇ ਨੂੰ ਦਰਦ ਨਹੀਂ ਹੋਇਆ ਠੀਕ ਹੈ ਅੱਜ ਅਗਰ ਉਹਨਾਂ ਨੂੰ ਵਾਪਸ ਵਸਾਉਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਸਾਰਿਆਂ ਨੂੰ ਤਕਲੀਫ ਹੈ ਜਿੱਦਣ 84 ਦੇ ਕਤਲੇਆਮ ਹੋਇਆ ਉੱਥੋਂ ਦੇ ਸਿੱਖ ਕੱਢੇ ਗਏ ਠੀਕ ਹੈ ਕਿ ਉਹਨਾਂ ਨੂੰ ਵਸਾਇਆ ਨਹੀਂ ਗਿਆ ਚੀਜ਼ਾਂ ਨਾ ਕਰੀਏ ਮੇਘਾਲਿਆ ਦੇ ਮਾਮਲੇ ਸ਼ਿਲੋਂਗ ਦੇ ਮਾਮਲੇ ਚ ਗੁਜਰਾਤ ਦੇ ਮਾਮਲੇ ਚ ਬੇਬਸ ਹੈ ਬਿਲਕੁਲ ਬੇਬਸ ਨਹੀਂ ਹੈ ਹਾਂ ਕੀ ਐਕਸ਼ਨ ਕੀਤਾ ਫਿਰ ਤੁਸੀਂ ਜਾਂ ਤੇ ਤੁਸੀਂ ਗੱਲ ਸੁਣ ਲਿਆ ਕਰੋ ਬੋਲੋ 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 ਰੱਖ ਲਿਆ ਕਰੋ ਗੱਲ ਇਸ ਤਰ੍ਹਾਂ ਹੈ ਜੀ ਕਿ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਨਾਰਥ ਇੰਡੀਅਨ ਸੀਗੇ ਆਪਣੇ ਜਿਹੜੇ ਬਿਹਾਰੀ ਸੀਗੇ ਜਾਂ ਯੂਪੀ ਦੇ ਸੀਗੇ ਉਹਨਾਂ ਦੇ ਖਿਲਾਫ ਵੀ ਉੱਥੇ ਬਹੁਤ ਤਕੜੀ ਮੂਵਮੈਂਟ ਚੱਲੀ ਸੀ ਇਸ ਟਾਈਮ ਦਿੱਲੀ ਦੇ ਵਿੱਚ ਵੀ ਨਾਰਥ ਈਸਟ ਦੇ ਲੋਕਾਂ ਦੇ ਖਿਲਾਫ ਬਹੁਤ ਤਕੜੀ ਮੂਵਮੈਂਟ ਚੱਲੀ ਸੀਗੀ ਹਰ ਸਟੇਟ ਦੇ ਵਿੱਚ ਜਿੱਥੇ ਜਾ ਕੇ ਥੋੜ੍ਹਾ ਜਿਹਾ ਬਾਹਰਲੇ ਜਿਹੜੇ ਲੋਕ ਜਾਂਦੇ ਆ ਉਹ ਥੋੜ੍ਹਾ ਹਾਵੀ ਹੁੰਦੇ ਆ ਜਾਂ ਉਹ ਕੰਮਾਂਕਾਰਾਂ ਦੇ ਵਿੱਚ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਆ ਉੱਥੇ ਇਹ ਚੀਜ਼ ਹੁੰਦੀ ਹੈ ਇਕੱਲਾ ਇੱਥੇ ਨਹੀਂ ਹੈਗਾ ਤੁਸੀਂ ਆਸਟ੍ਰੇਲੀਆ ਅਮਰੀਕਾ ਜਾਂ ਕੈਨੇਡਾ ਦੀ ਵੀ ਗੱਲ ਕਰੋ ਜਿਹੜਾ ਬੰਦਾ ਚਮਕੂਗਾ ਉਹਦੇ ਦੇ ਖਿਲਾਫ ਉੱਥੇ ਮੁਸ਼ਕਲ ਆਉਣਗੀ ਦੇਖੋ ਤੁਸੀਂ ਆਉਣ ਵਾਲੇ ਟਾਈਮ ਦੇ ਪੰਜਾਬ 'ਚ ਵੀ ਹਾਲ ਦੇਖ ਲਿਓ ਤੁਸੀਂ ਮਜਬੂਰ ਹੋ ਤੁਸੀਂ ਵੀ ਕਾਹਦੀ ਮਜਬੂਰੀ ਹੈ ਤੁਸੀਂ ਸਿਰਫ ਇੱਕ ਮੈਂਬਰੈਂਡਮ ਜਾ ਕੇ ਦੇਣਾ ਗੱਲ ਕਰਕੇ ਵਾਪਸ ਆ ਜਾਣਾ ਤੁਸੀਂ ਤੇ ਸਮਝਦੇ ਹੋ ਵੀ ਬੜਾ ਸੌਖਾ ਹੁੰਦਾ ਮੈਂਬਰੈਂਡਮ ਲੈ ਜਾਓ ਫਿਰ ਤੁਸੀਂ ਜਾਓ ਸਾਰੇ ਇੱਕ ਵਾਰੀ ਡਿਊਟੀ ਕੀਤੀ ਨੀ ਅਸੀਂ ਜਾ ਕੇ ਆਏ ਨੀ ਗੁਜਰਾਤ ਬਾਦਲ ਸਾਹਿਬ ਗਏ ਨੀ ਸੀ ਗੁਜਰਾਤ ਮਸਲਾ ਹੱਲ ਹੋ ਗਿਆ ਗੁਜਰਾਤ ਵੇਲੇ ਬਾਦਲ ਸਾਹਿਬ ਨਹੀਂ ਗਏ ਸੀ ਗੁਜਰਾਤ ਮਸਲਾ ਕਿਉਂ ਨੀ ਗਏ ਜੀ ਗੁਜਰਾਤ ਸੀਐਮ ਸਾਹਿਬ ਜਾ ਕੇ ਆਏ ਉਦੋਂ ਐਸ ਸੀਐਮ ਜਾ ਕੇ ਆਏ ਆ ਉੱਥੇ ਇੱਕ ਗੱਲ ਵੀ ਕਹਿ ਕੇ ਆਏ ਸੀ ਵੀ ਸਰਦਾਰ ਮੋਦੀ ਕਹਿ ਕੇ ਆਏ ਸੀ ਉੱਥੇ ਤੁਹਾਨੂੰ ਯਾਦ ਹੋਣਾ ਉਹਨਾਂ ਦਾ ਇੱਕ ਪ੍ਰੈਸ ਸਟੇਟਮੈਂਟ ਆਇਆ ਸੀ ਨਾ ਠੀਕ ਹੈ ਜੀ ਉੱਥੇ ਜਾ ਕੇ ਆਏ ਮੋਦੀ ਸਾਹਿਬ ਲੈ ਕੇ ਜਾ ਕੇ ਉਦੋਂ ਦੇਖੋ ਉਹ ਮੁੱਖ ਮੰਤਰੀ ਸੀ ਉਦੋਂ ਸਟੇਟ ਦਾ ਇਸ਼ੂ ਸੀ ਠੀਕ ਹੈ ਉਦੋਂ ਸਟੇਟ ਦਾ ਇਸ਼ੂ ਮੋਦੀ ਸਾਹਿਬ ਕੋਰਟ ਵਿੱਚ ਲੈ ਗਏ ਸੀ ਕੌਣ ਮੋਦੀ ਸਾਹਿਬ ਬਿਲਕੁਲ ਲੈ ਕੇ ਗਏ ਸੀ ਇਹ ਚ ਕਾਹਦੀ ਗੱਲ ਹੈ ਲੈ ਕੇ ਗਏ ਸੀ ਉਹ ਸਟੇਟ ਦੇ ਸੀਐਮ ਸੀ ਉਦੋਂ ਇਸ ਲਈ ਪ੍ਰਾਈਮ ਮਿਨਿਸਟਰ ਹੈ ਉੱਥੇ ਭੁੱਲਰ ਸਾਹਿਬ ਨੇ ਬਿਲਕੁਲ ਸਹੀ ਗੱਲ ਕੀਤੀ ਆ ਲੀਜ਼ ਬੇਸ ਜ਼ਮੀਨ ਆ ਭੁੱਲਰ ਸਾਹਿਬ ਨੇ ਬਿਲਕੁਲ ਸਹੀ ਗੱਲ ਕੀਤੀ ਆ ਵੀ ਇਹ ਰੀਜਨਲ ਪਾਰਟੀ ਜਿਹੜੀਆਂ ਸਟੇਟਸ ਨੇ ਇਹਨਾਂ 'ਚ ਰੀਜਨਲ ਪਾਰਟੀਜ਼ ਜਾਂ ਇੱਕ ਜਿਹੜੀ ਉਹ ਲੋਕਲਿਜ਼ਮ ਦਾ ਇਸ਼ੂ ਜਾਂ ਕਾਸਟ ਦਾ ਜਾਂ ਰਿਲੀਜਨ ਦਾ ਇਸ਼ੂ ਉੱਠਦਾ ਰਹਿੰਦਾ ਏਡੇ 'ਚ ਕੋਈ ਇਸ਼ੂ ਬਣਾਉਣ ਵਾਲੀ ਗੱਲ ਨਹੀਂ ਸਭ ਸਹੀ ਹੋ ਜਾਣੇ ਆ ਇਸ਼ੂ ਕੋਈ ਨਹੀਂ ਮਤਲਬ ਪੰਜਾਬ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਨਾ ਹਿਮਾਚਲ ਦੀ ਮਾਈਗ੍ਰੇਸ਼ਨ ਹੋ ਰਹੀ ਹੈ ਪੰਜਾਬ 'ਚ ਦਿੱਕਤ ਇੱਥੇ ਵੀ ਕੱਲ੍ਹ ਨੂੰ ਆਊਗੀ ਨੌਕਰੀਆਂ ਵੇਲੇ ਇੱਥੇ ਵੀ ਦਿੱਕਤ ਆਊਗੀ 101% ਆਊਗੀ ਮਹਾਰਾਸ਼ਟਰ 'ਚ ਵੀ ਆਈ ਗੁਜਰਾਤ 'ਚ ਵੀ ਆਈ ਹੋ ਜਾਂਦੀਆਂ ਲੜਾਈਆਂ ਸਟੇਟਾਂ 'ਚ ਹੋ ਜਾਂਦੀਆਂ ਹਿੰਦੁਸਤਾਨ ਡਿਬੇਟ ਚਲੋ ਰੱਖੋ ਕੋਈ ਇਸ਼ੂ ਇੱਕ ਮੈਂ ਦੱਸਦਾ ਹਿੰਦੁਸਤਾਨ ਵੱਖ ਵੱਖ ਫੁੱਲਾਂ ਦਾ ਗੁਲਦਸਤਾ ਹੈ ਇੱਕ ਫੁੱਲ ਦਾ ਗੁਲਦਸਤਾ ਨਹੀਂ ਹੈਗਾ ਧਰਮ ਅਲੱਗ ਅਲੱਗ ਹੈ ਭਾਸ਼ਾ ਅਲੱਗ ਅਲੱਗ ਹੈ ਲੋਕਾਂ ਦੇ ਰੰਗ ਅਲੱਗ ਅਲੱਗ ਇਸ ਗੁਲਦਸਤੇ ਵਿੱਚ ਅਲੱਗ ਅਲੱਗ ਹੈ ਇਸ ਗੁਲਦਸਤੇ ਵਿੱਚ ਘੱਟ ਗਿਣਤੀ ਸੁਰੱਖਿਅਤ ਹੈ ਜਾਂ ਨਹੀਂ ਇੱਕ ਹੈ ਗਿੱਲ ਸਾਹਿਬ ਘੱਟ ਗਿਣਤੀ ਸੁਰੱਖਿਅਤ ਰੱਖਣੀ ਪੈਣੀ ਹੈ ਨਹੀਂ ਸੁਰੱਖਿਅਤ ਹੈ ਜਾਂ ਨਹੀਂ ਨਹੀਂ ਸੁਰੱਖਿਅਤ ਨਹੀਂ ਸੁਰੱਖਿਅਤ ਹੈ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਊਗਾ ਜ਼ਰੂਰ ਅਕਾਲੀ ਦਲ ਮੰਨਦਾ ਪਿਆ ਹੈਗਾ ਕਿ ਘੱਟ ਗਿਣਤੀ ਅਸੁਰੱਖਿਆ ਮਹਿਸੂਸ ਕਰ ਰਹੀ ਹੈਗੀ ਹੈ ਜਾਂ ਸੁਰੱਖਿਅਤ ਮਹਿਸੂਸ ਕਰ ਰਹੀ ਹੈਗੀ ਹੈ ਤਾਂ ਫਿਰ
शिलोंग के सिख मसले का हल निकलेगा किवें, इस तों इलावा जिहड़े होर कौम के मसले हैगे आ उन्हां दा हल किवें निकलेगा, ब्रेक तों वापस आके पुछना जरूर। ये सवाल एक पूछ रहे हैं, सवाल असं यह पूछ रहे हैं मुल्क के कई हिस्सों में सिखा बाहरी होंद एहसास कराने पिछे कि सियासत है। डॉक्टर लो मैं प्रोफेसर मनजीत सिंह को बाहर जाऊँगा, पहले एक सवाल का जवाब दे दो। प्रोफेसर मनजीत सिंह ने कहा लिटमस टैसट है बीजेपी का, क्यों? बिल्कुल ठीक कहा उन्होंने। देखो सिख सारी दुनिया च वस रहा और सिख की किसी जगह सॉवरेंटी नहीं, एक इंच जगह के उत्ते उन्होंने अपनी सॉवरेंटी नहीं। जेड़े जिप्सी लोग आ बेचारे मूव करते जिस तरह ज्यूज मूव करते रहे टिल दे अटेन इन 1949 देयर ओन सॉवरेंटी इन जरूसलम, तो इस किस्म की सिचुएशन सिखा दी आ। बीजेपी इस वेले बहुत मैसिव मेजोरिटी के सेंटर दे विच, और इंसीडेंटली मेघालय दे विच उन्हां दी कोलिशन गवर्नमेंट हैगी आ। जे उत्थे मतलब इस किस्म की सिचुएशन क्रिएट की गई आ जिथे जिहड़े बेचारे 350 परिवार ही आ सिखां दे, होर 10-20-50 होर होणगे, तां उहनां नूं इतनी इनसिक्योरिटी आ कि वह अपने बेचारे जिंदे ला के कमरियां दे विच बैठे आ, बाहर निकलना उहनां नूं दुब्भर आ, और इत्थों तक कि 144 लग्या होया, दे कुडंट रिसीव दे डेलीगेशन जिहड़ा गवर्नमेंट ऑफ पंजाब दा गया उत्थे, उन्हां नूं भी वह प्रॉपरली रिसीव नहीं कर दिता गया उन्हां नूं। दिस इज़ द स्टेट जिहड़ी अखबारां च खबर आई आ, जिहनूं कोई डिनाई नहीं कर सकता। तो मैं इस मतलब आप तो पुछदा आप दे राही कि जिहड़ा हिंदुस्तान का होम मिनिस्टर सुत्ता पिया, हिंदुस्तान का प्राइम मिनिस्टर सुत्ता पिया, कि उन्हें पता नहीं भी उत्थे इस किस्म की सिचुएशन क्रिएट हुई हुई है? तो इस करके सिखां नूं पता कि उन्हां दा कोई वाली वारस नहीं है, दे शुड रियलाइज इट सूनर दैन लेटर। मैं क्यों लिटमस टैसट किया सी, इस करके कि जे एक बारी इत्थों ट्रिगर हो गई इहदा जिहड़ा सारा इंपैक्ट है सारे देश च जाऊगा, बिल्कुल जाऊगा। जिहड़ी भुल्लर साहब गल कह रहे हैं कि महाराष्ट्र में भी सन्स ऑफ द साइल का चलिया सी, बिहारियों नूं वो फिर भज्जे सीगे, किन्ना ने कीता सी, ये भी तो गल दस दिओ ना, उत्थे कौन रूल करदे आ? बीजेपी रूल करदी आ, शिवसेना रूल करदी आ? एक मिनट क्यों नहीं ये केरला दे पार्टी दा इशू नहीं हुंदा सर, लोकां दे जिहड़े कौन इनकरेज करदा, पंजाब च क्यों नहीं हो गया? छड्डो जी, पंजाब च क्यों नहीं हो गया कदी इहो जिहा? नहीं पंजाब च भी हो जाऊगा जे कल नूं नौकरियां ने मिलियां, करांगे ते होऊगा, जे करांगे करनगे अकाली दल कांग्रेस, लोक लाख कुछ नहीं हुंदे, सॉरी मैं विच बोलदा, पर पार्टियां नूं ना करो, पार्टियां नूं ना टक्को विच, पार्टियां इल्त करनगियां ते होऊगा। मैनूं दस्सो कलकत्ते दे विच इन्ने सिख आ, उत्थे कदी नहीं कुछ होया? कलकत्ते च ਵਡੇਂਗਾ ਨਹੀਂ ਹੋਇਆ? ਇੱਕ ਮਿੰਟ, 84 ਚ ਵਡੇਂਗਾ ਕਲਕੱਤੇ ਚ ਕਿਉਂ ਨਹੀਂ ਹੋਇਆ? ਬਿਲਕੁਲ ਦੱਸੋ ਮੈਨੂੰ, ਕੇਰਲਾ ਚ ਕਿਉਂ ਨਹੀਂ ਸਾਂਝ ਉਪਤਾ ਸਾਹਿਲ ਚੱਲਦਾ ਬਈ? ਉੱਥੇ ਜਾ ਕੇ ਝਾੜਖੰਡ ਤੋਂ ਔਰ ਛੱਤੀਸਗੜ੍ਹ ਤੋਂ ਕਿਹੜੇ ਦੁਨੀਆ ਦੇ ਹਿੱਸੇ ਤੇ ਜਾ ਕੇ ਵੇਚ ਲੈਣ, ਉੱਥੇ ਮਜ਼ਦੂਰ ਨਹੀਂ ਜਾਂਦੇ? 84 ਨੂੰ ਨਾ ਕੰਪੇਅਰ ਕਰੋ ਇਸ ਗੱਲ ਨਾਲ, ਤੁਸੀਂ ਮੇਰੇ ਵੀਰ ਜਰਾ ਤਹਮਲ ਨਾਲ ਗੱਲ ਕਰੋ, ਤਹਮਲ ਨਾਲ ਸੋਚੋ, ਤੁਸੀਂ ਜਰਾ ਆਪਣੇ ਮਨ 'ਚ ਬੜੇ ਨਹੀਂ, ਤੁਸੀਂ ਸਿਆਸੀ ਪਾਰਟੀਆਂ ਨੂੰ ਨਾਨਾ ਜੀ ਹਰਥਾਂ ਦੇ ਕਟਹਿਰੇ 'ਚ ਖੜੇ ਕਰੋ। ਕਿੱਥੇ ਆਇਆ, ਕਿੱਥੇ ਸਾਂਝ? ਗੁਜਰਾਤ ਵਿੱਚ ਜੇ ਐਂਟੀ ਸਿੱਖ ਹੋਇਆ ਤੇ ਕਿਹੜੇ ਰਾਜ ਵਿੱਚ ਹੋਇਆ? ਉਹ ਰਾਜ ਵਿੱਚ ਤੇ ਕੰਟਰੋਲ ਵੀ ਰਾਜ ਹੀ ਕਰਦਾ ਹੈ, ਕੰਟਰੋਲ ਵੀ ਤੇ ਸਟੇਟ ਨੇ ਕੀਤਾ ਨਾ। ਕਮਿਊਨਲ ਆਧਾਰ ਦੇ ਉੱਤੇ, ਕਮਿਊਨਲ ਆਧਾਰ ਦੇ ਉੱਤੇ ਰਾਜਨੀਤੀ ਨੂੰ ਚਲਾਓਗੇ, ਫਿਰਕਿਆਂ ਦੇ ਆਧਾਰ ਤੇ, ਧਾਰਮਿਕ ਭਾਵਨਾ ਦੇ ਆਧਾਰ ਤੇ ਚਲਾਓਗੇ ਤੇ ਉਹਦਾ ਫਾਲ ਆਊਟ ਹੋਊਗਾ, ਇਹੀ ਖਤਰਾ, ਇਹੀ ਖਤਰਾ ਸਾਰੇ ਦੇਸ਼ ਖਤਰਾ ਆ। ਸਿੰਦਰ ਸਿੰਘ ਅੱਜ ਸਿੱਖ ਆ, ਕੱਲ ਕੋਈ ਹੋਰ ਹੋ ਜਾਊਗਾ, ਕ੍ਰਿਸਚੀਅਨ ਵੀ ਹੋਣਗੇ, ਇਸ ਕਰਕੇ ਲੋੜ ਹੈ ਕਿ ਇਸ ਸਿੰਦਰ ਸਿੰਘ ਦੇ ਵਿੱਚ ਤੁਸੀਂ ਇੱਕ ਗੱਲ ਕਹੀ ਸੀਗੀ ਬ੍ਰੇਕ ਜਾਣ ਤੋਂ ਪਹਿਲਾਂ, ਇੱਕ ਮਿੰਟ ਸਿੰਦਰ ਸਿੰਘ ਸਵਾਲ ਤਾਂ ਸੁਣ ਲਿਆ ਕਰੋ, ਤੁਸੀਂ ਆਪੇ ਸ਼ੁਰੂ ਹੋ ਜਾਂਦੇ ਹੋ। ਪਟੇਲਾ ਨੇ ਗਿੱਲ ਸਾਹਿਬ, ਹਾਂਜੀ, ਤੁਸੀਂ ਇੱਕ ਗੱਲ ਕਹੀ ਸੀ ਬ੍ਰੇਕ ਤੇ ਜਾਣ ਤੋਂ ਪਹਿਲਾਂ ਕਿ ਘੱਟ ਗਿਣਤੀ ਅਸੁਰੱਖਿਅਤ ਮਹਿਸੂਸ ਕਰ ਰਹੀ ਹੈ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਜਦੋਂ ਇਹੋ ਜਿਹੇ ਇੰਸੀਡੈਂਟ ਹੁੰਦੇ ਉਦੋਂ ਫੀਲ ਕਰਦੀ ਹੈ, ਇਹਦਾ ਮਤਲਬ ਹੈ? ਇਹਦਾ ਮਤਲਬ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜਬੂਰੀ ਵਿੱਚ ਨਾਲ ਜੁੜਿਆ ਹੋਇਆ ਨਹੀਂ ਕਾਹਦੀ? ਜੇ ਤੁਸੀਂ ਘੱਟ ਗਿਣਤੀ, ਜੇ ਤੁਸੀਂ 6ਵੇਂ ਸਾਲ ਵਿੱਚ ਜਾ ਕੇ ਗੱਲ ਕਰ ਰਹੇ ਹੋ ਕਿ ਘੱਟ ਗਿਣਤੀ, ਇਸ ਇਸ਼ੂ ਦੀ ਗੱਲ ਕਰ ਰਿਹਾ ਮੈਂ ਵੀ, ਇਸ ਇਸ਼ੂ ਵੇਲੇ ਉਹਨਾਂ ਨੂੰ ਹੁਣ ਦੱਸ ਹੀ ਰਹੇ ਵੀ ਸੈਕਸ਼ਨ 144 ਇੰਪੋਜ਼ ਕੀਤਾ ਹੈ, ਸਿੱਖਾਂ ਨੇ ਜ਼ਮੀਨਾਂ ਆਬਾਦ ਕਰ ਲਈਆਂ, ਉਹ ਜ਼ਮੀਨਾਂ ਬਿਲਕੁਲ ਬੇਕਾਰ ਸੀਗੀਆਂ, ਉਹ ਜੰਗਲ ਸੀਗਾ, ਉਸ ਦੇ 'ਚ ਸਿੱਖਾਂ ਨੇ ਜਾ ਕੇ ਆਪਣੇ ਲਾਈਫ ਦੇ ਰਿਸਕ ਦੇ ਉੱਤੇ ਉਹਨਾਂ ਨੂੰ ਆਬਾਦ ਕੀਤਾ, ਉਹ ਫਰਟਾਈਲ ਹੋ ਗਈਆਂ। ਹੁਣ ਜਿਹੜੇ ਉੱਥੇ ਦੇ ਲੋਕ ਆ ਜਾਂ ਉੱਥੇ ਦੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਅਪਰੂਟ ਕਰਨਾ ਚਾਹੁੰਦੀਆਂ। ਰਾਜਸਥਾਨ ਦੇ ਵਿੱਚ ਹਲੇ ਤੱਕ ਵੀ ਮੇਰੇ ਪਿੰਡੋਂ ਕਈ ਫੈਮਿਲੀਆਂ ਉੱਥੇ ਗਈਆਂ ਵੀ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਪੋਜੈਸ਼ਨ ਜ਼ਰੂਰ ਆ ਉਹਨਾਂ ਦੇ ਕੋਲ। ਤੋ ਇਹ ਇੱਕ ਬੜੀ ਕਲੀਅਰ ਕੱਟ ਡਿਸਕ੍ਰਿਮੀਨੇਸ਼ਨ ਆ।
इस दे विच कोई मतलब अन्ना बंदा भी कह सकदा भी इहदे विच तां सिद्धी जाती है धक्का और लोगों नूं परेशान करन दी इक एफर्ट आ और ताकि उत्थों लोग अपरूट होकर चले जाण। तुसीं हिमाचल च किसे जगह एक किला जमीन का खरीद के दिखाओ दिखाओ जे तुसीं कहिंदे हो एक इंडिया है एक मुल्क है वन नेशन वन इलेक्शन हाँ हाँ वो तो चलो दूसरी गल पर उत्थे खरीद के दिखाओ दिखाओ खरीद के मैं थोनू करोड़ रुपया दिना तुसीं एक किला खरीद के जमीन का दिखा दो कुछ एग्रीकल्चर लैंड का सिर्फ तुसीं मकान खरीद सकते हो इन दी म्यूनसिपल कमेटी और भी उहदी लिमिट है इन्ने गज का सिर्फ तो यह सारा मुल्क एक थोड़ा है ये मुल्क बहुत मुल्कों का एक इकट्ठा एक इंटैग्रेशन जी बनाई हुई है वह भी मतलब बंदूक की नोक के उत्ते इकट्ठे बैठे है लोग तो इस करके गल नूं समझ लेना चाहिए ये तो सूनर वी रियलाइज बैटर इट इज पुल्लर साहब तुहानूं क्यों विश्वास है क्यों तुसीं ये भरोसा दे सकते हो कि जिहड़ा घट गिनती असुरक्षित महसूस करते हैं बीजेपी के राज विच जां एनडीए के राज विच वो सिर्फ एक वहम है। देखो इहदा सब तो वड्डा एको कारण है कि बीजेपी नूं जिहड़ा एक हिंदू पार्टी लैके चलते हैं कि ये हिंदुआ की पार्टी है सिर्फ यह नहीं है। अज बीजेपी हर पास्यों मैंडेट मिले चाहे वह मुस्लिम मजोरिटी एरिया सके चाहे बाकी जगह उन्होंने पिछों भी और पूरी मेजोरिटी के हिंदुस्तान च आए हैं लेकिन फिर भी कितना कितने कुछ लोग ने और सब तो वध जेकर मनोरिटीज नाल धक्का होया तो कांग्रेस राज्यों होया कांग्रेस के राज के दौरान ही होया सठा सालों के बीजेपी तो तुम दसो कि बल्कि दंगे बंद हुए ने जिथे यूपी के मेरठ चे ज मुरादाबाद साइड के उत्ते सहारनपुर साइड के उत्ते हर महीने तीन तीन चार चार दंगे होंगे सके और साल के 400-500 दंगा होंगे सगा आपस में लड़ाइया होंदिया सगिया अज नहीं हो रही जिथे गुजरात के लगातार दंगे चलते सके और गुजरात 365 दिनों 200 दिन बंद रहा अज उ नहीं हो रहे। कांग्रेस का काम सगा क्यूमिनल क्रिमिनल तो करप्ट ये तीन चीज़ा जी कांग्रेस में जुड़ दी उन्होंने लोगों को वंडिया चाहे सिखा अतवादी दरगाह सवाल करा भुल्लर साहब मैं इदा सवाल करा भी कांग्रेस ने एक लकीर खिंची सी भारतीय जनता पार्टी ने उस लकीर वड्डा कर दिता बिल्कुल नहीं कांग्रेस ने लोगों च एक मैसेज देने की कोशिश की कि अगर भारतीय जनता पार्टी पावर च आ गई तो हिंदू राष्ट्र बनाएंगे ये जिहड़े घट गिनती ने चाहे मुसलमान ने चाहे सिख ने चाहे होर ने उन्होंने खिलाफ जाएंगे लेकिन उही काम जिहड़ा सीगा कांग्रेस करदी रही अपने राज्य दी भाईवाल कोले बैठी कही जांदी घट गिनती असुरक्षित महसूस देखो मैं फिर मेरे बयान मैं कहा मैं शिलोंग दी गल कर रहे हैं शिलोंग दी हां शिलोंग दे विच जिहड़ा मसला हैगा शिलोंग दे विच अज तों 150-200 साल पहलां कुछ जिहड़े परिवार गए ने अज 350 जां 400 लोग उत्थे हैगे आ तंग परेशान किया दंगे भड़के उस बाद देखो कला इथों का इशू नहीं है साढ़े पंजाब तो उठ के आस्ट्रेलिया गए थे उत्थे यही प्रॉब्लम हुई सी और उस बाद बैन लग गया पंजाबियों नूं वीजा देना बंद करता सी स्टूडेंट्स जिनी देर तक असी जिहड़ी जगह पर जा रहे हैं उत्थे माहौल दे विच अपने आप नूं एडजस्ट नहीं करते उन्हां नाल जां जिहड़ा अज अज यूपी बिहार तो अगर लोग इत्थे आके रह रहे ने उह तुहाडे इत्थों दे माहौल च एडजस्ट नहीं करनगे तो कल इत्थे वी इही कुछ होणा और तुसीं एक मिनट जी तुसीं अज मैं कहिंदा आ जिहड़ा तुहाडे चंडीगढ़ दे आले दुआले दे जिहड़े थाणे ने उहनां दे विच तुसीं अज क्राइम दा जिहड़ा रेट है ਉਹ ਪਤਾ ਕਰ ਲਓ ਵੀ ਕਿਹੜੇ ਲੋਕ ਕਰ ਰਹੇ ਆ ਹੁਣ ਔਰ ਆਉਣ ਵਾਲੇ ਟਾਈਮ ਦੇ ਚ ਹੋਣਾ ਹੈ ਇਹਦਾ ਮਤਲਬ ਜਿਹੜੀ ਜਿਹੜਾ ਸਾਡਾ ਸੱਭਿਆਚਾਰ ਆ ਭਾਰਤ ਦਾ ਜਿਹੜੇ ਸਾਡੇ ਦੇਸ਼ ਦਾ ਸੱਭਿਆਚਾਰ ਆ ਕਿ ਭਾਂਤ ਭਾਂਤ ਦੇ ਲੋਕ ਹੈ ਕਿਤੇ ਵੀ ਜਾ ਕੇ ਵਸਣ ਕਿਤੇ ਵੀ ਜਾ ਕੇ ਕਿਹੜੀ ਭਾਸ਼ਾ ਕਿਹੜਾ ਮਰਜ਼ੀ ਸੱਭਿਆਚਾਰ ਬਣਾਵੇ ਉਸ ਨੂੰ ਖਤਰਾ ਅੱਜ ਹੈਗਾ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਪੁੱਲਰ ਸਾਹਿਬ ਦੇਖੋ ਮੈਂ ਨਹੀਂ ਕਹਿੰਦਾ ਕਿ ਸੱਭਿਆਚਾਰ ਤੁਸੀਂ ਕਹਿ ਕੀ ਰਹੇ ਹੋ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਸਮੇਂ ਵਿੱਚ ਪੰਜਾਬ ਵਿੱਚ ਵੀ ਹੋ ਸਕਦਾ ਤੁਸੀਂ ਐਡਵਾਂਸ ਡਰਾ ਰਹੇ ਹੋ ਪੰਜਾਬ ਨੂੰ ਕਿਉਂਕਿ ਪੰਜਾਬ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰਦੀ ਕਦੇ ਕੱਲ ਜੋ ਹਾਲਾਤ ਪੈਦਾ ਹੋਣੇ ਸ਼ੁਰੂ ਹੋ ਗਏ ਹੈ ਇੱਕ ਮਿੰਟ ਰਸਮਨਜੀਤ ਸਿੰਘ ਮੈਨੂੰ ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਤੁਸੀਂ ਭੁੱਲਰ ਸਾਹਿਬ ਨੇ ਘੱਟੋ ਘੱਟ ਇਸ ਡਿਬੇਟ ਵਿੱਚ 5 ਵਾਰ ਇਹ ਸ਼ਬਦ ਬੋਲਿਆ ਜਿਹੋ ਜਿਹੇ ਹਾਲਾਤ ਪੈਦਾ ਹੋਣੇ ਸ਼ੁਰੂ ਹੋ ਗਏ ਹੈ ਇਹ ਹਾਲਾਤ ਪੈਦਾ ਹੋਣੇ ਸ਼ੁਰੂ ਹੋ ਗਏ ਕਿੱਥੋਂ ਸ਼ੁਰੂ ਹੋਏ ਆ ਉਹ ਇਸ ਕਰਕੇ ਕਿ ਇਹ ਤਾਂ ਚਲੋ 100 ਵਾਰੀ ਕਹਿ ਲੈਣ ਜਿੰਨਾ ਮਰਜ਼ੀ ਕਿ ਦੇਖੋ ਜੀ ਇੱਥੇ ਕੋਈ ਹੈ ਨਹੀਂ ਹਿੰਦੂ ਰਾਸ਼ਟਰ ਦਾ ਏਜੰਡਾ ਆਰਐਸਐਸ ਦਾ ਹੈ ਉਹ ਡਿਕਲੇਅਰਡ ਹੈ ਲਿਖਿਆ ਹੋਇਆ ਕੋਈ ਉਹਦੇ 'ਚ ਕੋਈ ਇਹੋ ਜਿਹੀ ਗੱਲ ਹੈ ਨਹੀਂ ਇਹਨਾਂ ਨੂੰ ਵੀ ਇਹ ਨਾ ਨਹੀਂ ਕਰ ਸਕਦੇ ਵੀ ਜੇ ਆਰਐਸਐਸ ਦਾ ਏਜੰਡਾ ਜੇ ਨਹੀਂ ਹੈ ਤਾਂ सवाल यह कि जिन्हें भी बीजेपी के लीडर है वह आरएसएस के ट्रेंड किए हो कि ये मोदी जी तो लैके थले तक नहीं आरएसएस के प्रचार कराए सारे ही है और कोई सानू दिक्कत नहीं हैगी पर जे तुसी बहुगिणती नू घट गिणतियां दे
पर अपने ढंग इंपोजिशन कोई करोगे, साडा कोई रोल मॉडल कांग्रेस नहीं है, बार बार कांग्रेस नूं इह पंडदे आ, साडी वल्लों 10 गुणा होर पंडो, सानूं कोई इस वाल कांग्रेस नूं नहीं प्रेस मजी सिंह जी, कांग्रेस इत्थे आउंदी इस वाल कांग्रेस नूं वी होणी बिल्कुल बिल्कुल, उहनां ने कोई कोई किसे नाल आयो नहीं कि उह साडा कोई आइडियल, असीं चाहुंदे कि कांग्रेस वर्गा राज ही कोई नहीं, बिल्कुल नहीं, पर तुहानूं उहदे तों उल्ट होणा चाहीदा सीगा, जिहड़ा अग्गे नूं बेहतर होणा चाहीदा, बेहतर दी जगह जे बदतर होऊगा तां उह बड़ा मुश्किल साडी आ। मैं इह गल कहिंदा जिहड़ी इह गल कहिंदे आ हुण की होऊगा, कोई भी क्राइम होवे किसी किस्म का, कोई रेप हो जाए, मर्डर हो जाए, लोग पुछणगे ये सिख आ, ये हिंदू आ, ये मुसलमान आ, मुस्लिम मर्डरर, मुस्लिम रेपिस्ट, दलित रेपिस्ट, पंजाबी रेपिस्ट, ये गल्लां चलणगियां हुण ते फिर नहीं ये रह सकदा इत्थे। इस करके क्राइम क्रिमिनलिज़ ओ गल्लां बुद्धिजीवी दे चला रहे ने सर, तुसीं कह रहे हो अज्ज अज्ज अगले दी तुसीं की कह रहे हो, धर्म दे नाल ला के तुसीं चलाउंदे हो साहब, तुसीं की कहणा चाहुंदे हो, देखदे हो पंजाबी हिंदू दी कुड़ी नाल रेप होया कि मुसलमान दी नाल होया कि कि दलित नाल होया, सर जी हिंदू नाल होया तुहानूं कोई दर्द नहीं, लव जहाद ਜੇ ਤੁਸੀਂ ਮੁਸਲਮਾਨ ਨਹੀਂ ਹੋਇਆ ਤੁਸੀਂ ਆਪਣੇ ਅਵਾਰਡ ਵਾਪਸ ਕਰ ਲਿਆ ਜੀ, ਜਿਹੜੀ ਇੱਕ ਛੋਟੀ ਛੋਟੀ ਦੋਗਲੀ ਦਿੱਤੀ ਜਿਹੜੀ ਹੈਗੀ ਸਭ ਨੂੰ ਆਉਂਦੀ ਹੈ, ਛੋਟਾ ਇੱਕ ਛੋਟਾ ਬ੍ਰੇਕ ਮੁਸਲਮਾਨ ਕੁੜੀਆਂ ਲਈ ਜਾ ਰਹੇ, ਲਵ ਜਹਾਦ ਕਿਹਨੇ ਸ਼ੁਰੂ ਕੀਤਾ, ਪਲੀਜ਼ ਪ੍ਰੈਸ ਮਨਜੀਤ ਸਿੰਘ, ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਜਦੋਂ ਇਹ ਸਵਾਲ ਇਸ ਡਿਬੇਟ ਦੇ ਵਿੱਚ ਆਉਂਦਾ ਹੈਗਾ ਕਿ ਅਸੀਂ ਧਰਮ ਦੇ ਨਾਂ ਤੇ ਵੇਖਣਾ ਸ਼ੁਰੂ ਕਰਾਂਗੇ, ਇਨਸਾਨੀਅਤ ਦੇ ਨਾਂ ਤੇ ਅਸੀਂ ਗੱਲ ਨਹੀਂ ਕਰਾਂਗੇ, ਫਿਰ ਇਹ ਮਾਹੌਲ ਕਿਉਂ ਸਿਰਜ ਰਿਹਾ ਹੈਗਾ? ਮੀਡੀਆ ਦਾ ਵੱਡਾ ਹਿੱਸਾ ਤਾਂ ਨਹੀਂ ਸਿਰਜ ਰਿਹਾ, ਜਾਂ ਸਿਆਸਤ ਦਾ ਕੋਈ ਵੱਡਾ ਹਿੱਸਾ ਤਾਂ ਨਹੀਂ ਸਿਰਜ ਰਿਹਾ? ਸਾਨੂੰ ਵੀ ਸੋਚਣਾ ਪਊਗਾ ਸਮਾਜ ਕਿਹੋ ਜਿਹਾ ਮਾਹੌਲ ਚਾਹੁੰਦਾ ਹੈਗਾ, ਸਮਾਜ ਦੀ ਕੌਣ ਸੁਣਦਾ ਪਿਆ ਹੈਗਾ, ਸਮਾਜ ਨੂੰ ਜਿਹੋ ਜਿਹਾ ਮਾਹੌਲ ਪਰੋਸਿਆ ਜਾ ਰਿਹਾ, ਸਮਾਜ ਉਸਦੇ ਪਿੱਛੇ ਲੱਗ ਤੁਰ ਪਿਆ ਹੈਗਾ? ਸਵਾਲ ਬਹੁਤ ਸਾਰੇ ਹੈਗੇ ਆ, ਬਹੁਤ ਸਾਰੇ ਸਵਾਲ ਆ, ਇਕੱਲੇ ਸ਼ਿਲੌਂਗ ਤੋਂ ਉੱਠ ਕੇ ਬਹੁਤ ਵੱਡੇ ਸਮਾਜ ਦੇ ਨਾਲ, ਬਹੁਤ ਵੱਡੇ ਤਬਕੇ ਦੇ ਨਾਲ ਇਹ ਸਵਾਲ ਜੁੜ ਕੇ ਹੈਗੇ। ਬ੍ਰੇਕ ਤੋਂ ਵਾਪਸ ਆ ਕੇ ਕੁਝ ਹੋਰ ਸਵਾਲ ਹੋਣਗੇ ਜ਼ਰੂਰ। ਸਵਾਲ ਇੱਕ ਪੁੱਛ ਰਹੇ, ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਮੁਲਕ ਦੇ ਕਈ ਹਿੱਸਿਆਂ ਵਿੱਚ ਸਿੱਖਾਂ ਨੂੰ ਬਾਹਰੀ ਹੁੰਦਾ ਅਹਿਸਾਸ ਕਰਾਉਣ ਪਿੱਛੇ ਕਿਹੜੀ ਸਿਆਸਤ ਹੈ? ਡਾਕਟਰ ਢਿੱਲੋਂ, ਸਵਾਲ ਸਾਡੇ 'ਤੇ ਵੀ ਹੈ ਜਿਹੜੇ ਅਸੀਂ ਸਵਾਲ ਪੁੱਛਦੇ ਪਏ, ਠੀਕ ਹੈ? ਜਦੋਂ ਅਸੀਂ ਕਮਿਊਨਿਟੀ ਬੇਸਡ, ਜਦੋਂ ਅਸੀਂ ਇੱਕ ਬਰਾਦਰੀ ਦੇ ਆਧਾਰ 'ਤੇ ਚਰਚਾ ਕਰਦੇ ਹੈਗੇ ਹਾਂ ਜਾਂ ਬਰਾਦਰੀ ਦਾ ਨਾਮ ਲੈ ਕੇ ਸੰਬੋਧਨ ਕਰਦੇ ਹੈਗੇ ਕਮਿਊਨਿਟੀ ਦਾ, ਹਾਂ ਕਮਿਊਨਿਟੀ ਦਾ ਲੈ ਕੇ, ਇਹਦਾ ਮਤਲਬ ਅਸੀਂ ਆਪ ਹੀ ਪਾੜਾ ਪਾ ਰਹੇ ਹਾਂ? ਨਹੀਂ, ਅਸੀਂ ਪਾੜਾ ਨਹੀਂ ਪਾ ਰਹੇ। ਦੇਖੋ ਗੱਲ ਕੀ ਆ, ਹੁਣ ਪਿੱਛੇ ਕੁਛ ਮਹੀਨੇ ਪਹਿਲਾਂ ਮੁਸਲਮਾਨਾਂ ਨਾਲ ਤਸ਼ੱਦਦ ਹੋਇਆ, ਬੱਚੇ ਜਿਹੜੇ ਪੜ੍ਹਦੇ ਸੀ ਯੂਪੀ ਦੇ ਵਿੱਚ ਪੜ੍ਹਦੇ ਸੀ, ਦੂਸਰੇ ਦਿੱਲੀ ਦੇ ਵਿੱਚ ਪੜ੍ਹਦੇ ਸੀ, ਹਰਿਆਣੇ 'ਚ ਪੜ੍ਹਦੇ ਸੀ, ਕਸ਼ਮੀਰੀ ਬੱਚਿਆਂ ਦੀ ਗੱਲ, ਕਸ਼ਮੀਰੀ ਬੱਚਿਆਂ ਦੀ ਮੈਂ ਗੱਲ, ਮੈਂ ਸਮਝਦਾ ਸਿੱਖਾਂ ਦਾ ਬਹੁਤ ਵਧੀਆ ਰੋਲ ਕਿ ਉਹਨਾਂ ਬੱਚਿਆਂ ਨੂੰ ਸੰਭਾਲ ਕੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਜਿੰਨਾ ਉਹਨਾਂ ਦੀ ਪ੍ਰੋਟੈਕਸ਼ਨ ਕਰ ਸਕਦੇ ਸੀ, ਉਹਨਾਂ ਨੂੰ ਬੱਸਾਂ 'ਚ ਪ੍ਰੋਪਰਲੀ ਗੁਰਦੁਆਰਿਆਂ 'ਚ ਰੱਖ ਕੇ ਰੋਟੀ ਪਾਣੀ ਕੱਪੜਾ ਲੀੜਾ ਜੋ ਸਿੱਖ ਦਾ ਫਰਜ਼ ਆ ਅਕੋਰਡਿੰਗ ਟੂ ਗੁਰੂ ਨਾਨਕਸ ਮੈਸੇਜ ਉਹਨਾਂ ਨੇ ਕੀਤਾ। ਅੱਛਾ, ਹੁਣ ਭੁੱਲਰ ਸਾਹਿਬ ਨੇ ਕਿਹਾ ਜੀ ਅਸੀਂ ਤਾਂ ਜਿਹੜੀ BJP ਨੇ ਕੀਤੀ ਆ ਇਹ ਤਾਂ ਬੜੀ ਮੁਸਲਮਾਨਾਂ ਨੂੰ ਵੀ ਅਕੋਮੋਡੇਟ ਕੀਤਾ, ਇੱਕ ਮੁਸਲਮਾਨ ਨੂੰ ਟਿਕਟ ਨਹੀਂ ਦਿੱਤਾ, ਸਾਰੀ ਪਾਰਲੀਮੈਂਟ ਦੀਆਂ ਸੀਟਾਂ ਵਿੱਚੋਂ ਇੱਕ ਵੀ ਮੁਸਲਮਾਨ ਨੂੰ BJP ਨੇ ਟਿਕਟ ਨਹੀਂ ਦਿੱਤਾ। MP ਨਹੀਂ ਹੈ, MP ਨਹੀਂ ਹੈ, ਸਮਝਣ ਦੀ ਕੋਸ਼ਿਸ਼ ਕਰੋ, ਮੈਂ ਕਹਿ ਰਿਹਾ ਟਿਕਟ ਨਹੀਂ ਦਿੱਤਾ, ਤੁਸੀਂ ਗੱਲ ਤਾਂ ਸੁਣ ਲਿਆ ਕਰੋ। ਅੱਛਾ, ਦੂਸਰੀ ਗੱਲ, ਪਿਛਲੀ ਪਾਰਲੀਮੈਂਟ ਦੇ ਵਿੱਚ 23 ਮੁਸਲਮਾਨ ਮੈਂਬਰ ਪਾਰਲੀਮੈਂਟ ਸੀ, ਇਸ ਪਾਰਲੀਮੈਂਟ 'ਚ 27 ਮੁਸਲਮਾਨ MP ਹੈ। ਪੋਲਰਾਈਜੇਸ਼ਨ ਤਾਂ ਆਲਰੇਡੀ ਹੋ ਚੁੱਕੀ ਹੈ, ਲੋਕ ਸਮਝ ਚੁੱਕੇ ਆ ਚਾਲ ਕੀ ਆ। ਨਹੀਂ, ਇੱਕ ਸਵਾਲ, ਜਿਹੜਾ ਬੰਦਾ ਪਾ ਰਿਹਾ ਲੋਕਾਂ ਨੇ ਬੜੀ ਵੋਟ ਜਿਹੜਾ ਕਮਿਊਨਿਟੀ ਬੇਸ ਜਿਹੜੀ ਗੱਲ ਚੱਲ ਰਹੀ ਹੈਗੀ ਇਹ ਥੱਲੋਂ ਤੁਰਦੀ ਹੈ ਕਿ ਉੱਪਰੋਂ ਥੱਲੇ ਨੂੰ ਆਉਂਦੀ ਹੈ, ਉੱਪਰੋਂ ਹੇਠਾਂ ਨੂੰ, ਉੱਪਰੋਂ ਹੇਠਾਂ ਨੂੰ? ਇੱਕ ਏਜੰਡਾ ਹੈ RSS ਦਾ ਕਿ ਹਿੰਦੂ ਅਤਵਾ ਇੰਟਰੋਡਿਊਸ ਕਰਨਾ ਇਸ ਕੰਟਰੀ ਦੇ ਵਿੱਚ, ਇਸ ਦੇ ਵਿੱਚ ਨੌਨ ਹਿੰਦੂ ਐਗਜ਼ਿਸਟ ਹੀ ਨਾ ਕਰੇ, ਔਰ ਉਹਨਾਂ ਨੂੰ ਜੇ ਉਹ ਕਰਨ ਵੀ ਤਾਂ ਉਹ ਆਪਣਾ ਸਿਟੀਜ਼ਨ ਦਾ ਰਾਈਟ ਵਕੇਟ ਕਰ ਦੇਣ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਵੱਡੇ ਜਿਹੜੇ RSS ਦੇ ਸੰਚਾਲਕ ਉਹਨਾਂ ਦੀ ਕਿਤਾਬ 'ਚ ਲਿਖੀ ਹੋਈ ਗੱਲ ਆ ਯਾਰ, ਨਹੀਂ ਗੁਰਬਤਵੰਤ ਸਿੰਘ ਪੰਤੂ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ, ਔਰ RSS ਦੇ ਜਿਹੜੇ ਬੜੇ ਆਈਡੀਆਲੋਗ ਆ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਅਨਐਮਬੀਗੂਸਲੀ ਇਹ ਗੱਲ ਲਿਖੀ ਹੋਈ। ਭੁੱਲਰ ਸਾਹਿਬ ਡਾਕਟਰ ਨੇ ਜਿਹੜੇ ਸਵਾਲ ਚੁੱਕੇ ਹੈਗੇ ਤੁਹਾਡੇ ਤੇ ਗੰਭੀਰ ਇਲਜ਼ਾਮ ਲਾਏ, ਇਹਨਾਂ ਦਾ ਕੀ ਜਵਾਬ? ਨਾ, ਮੈਂ ਇਲਜ਼ਾਮ ਨਹੀਂ ਲਾਇਆ, ਮੈਂ ਤਾਂ ਫੈਕਟ ਦੱਸ ਰਿਹਾ। ਕੁਛ ਲੋਕ ਨੇ, ਚਾਹੇ ਆਪਾਂ ਸਿੱਖਾਂ 'ਚ ਕਹਿ ਲਈਏ, ਚਾਹੇ ਆਪਾਂ ਜਿਹੜੇ ਮੁਸਲਿਮ ਨੇ ਉਹਨਾਂ 'ਚ ਕਹਿ ਲਈਏ, ਜਿਹੜੇ ਇਸ ਦੇਸ਼ ਨੂੰ ਪਹਿਲੇ ਦਿਨ ਤੋਂ ਹੀ ਆਪਣਾ ਹੀ ਨਹੀਂ ਸਮਝਦੇ, ਇਸ ਦੇਸ਼ ਦੇ ਸੰਵਿਧਾਨ ਨੂੰ ਵੀ ਆਪਣਾ ਨਹੀਂ ਸਮਝਦੇ, ਇਸ ਦੇਸ਼ ਦੇ ਇਲੈਕਸ਼ਨ ਸਿਸਟਮ ਨੂੰ ਆਪਣਾ ਨਹੀਂ ਸਮਝਦੇ, ਲੇਕਿਨ ਫਿਰ ਵੀ ਇਸ ਦੇਸ਼ 'ਚ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇਕਰ ਸੈਂਟਰ ਦੇ ਵਿੱਚ ਜਿਹੜਾ ਸੰਵਿਧਾਨ ਹੈ ਉਹ 'ਚ ਕੁਛ ਚੀਜ਼ਾਂ ਹੈਗੀਆਂ ਨੇ ਉਹ ਪਤਾ ਨਹੀਂ ਉਹਦੇ ਖਿਲਾਫ਼ ਨੇ ਜੀ, ਮਤਲਬ ਬੜੀ ਹਾਸੋਹੀਣੀ ਗੱਲ ਹੈ ਇਹ
कि अगर असी राष्ट्रवाद की गल करते हैं वो तुम्बार ने फिर इन्ना ही बुद्धिजीवियों ने इन्ना ही लोगों ने डिवीजन करती है लोगों को वंडता आपस में भी अज किसी बे लड़की का अगर रेप हो जाता है तो उन्होंने जात के तौर पर जो धर्म के तौर उत्ते वंडिया जाता है और अकॉर्डिंगली इन्हों स्टेटमेंट्स आदि ने और कितने बोलना है कितने चुप रहना है डिसाइड किया जाता है। लीडर ने स्टेटमेंट नहीं दी बठिंडियां बॉर्डर पार आ बॉर्डर पार आ इतों के बठिंडियां देखो उधर बठिंडियां पुछ के देखो वो शांति चाहते हमेशा घर वापसी कही है चाहे मुहम्मदन्स ने चाहे सिखां दे विच हैगे है चाहे पार बैठे हुए लोग ने डिबेट असीं कर चुके हैं कल की रसमजीत असीं मैं एक सवाल किया साडे मुल्क के कई हिस्सों में सिख कौम है जी बाहरी होने का एहसास पाली बैठी है ज उन्होंने एहसास कराया जा रहा है जे दोनों चीज़ा है उस पिछे सियासत कड़ी हैगी देखो ये एहसास अपने आप ही आऊगा जो कुछ लोगों बार बार नंगे चिट्टे मतलब पब्लिकली ये कहा जाऊगा कि तुसी अपने राष्ट्रवादी होने दे प्रूफ दो तो किसी को कहा जाऊगा कि वह बाई बर्थी राष्ट्रवादी है जो तुसी दो स्टैंडर्ड ला दोगे क्योंकि हिंदू है इस करके तो राष्ट्रवादी है ही है क्योंकि मुसलमान आ ये तो डाउट किया जाता इनू प्रूफ देना पेगा इस तरह क्यों तुम अपन बार बार गल्ला जड़िया लैके आते मैं उत्थे जो गोवा च पढ़ाउंदा सी नाल ही साढ़े जिहड़े कुछ मुसलमान डिस्ट्रिक्ट सीगे कर्नाटका दे किन्नी वारी उत्थे खबरां पढ़न नू मिलदियां सी कि उन्हां नू कहिंदे सी तुसी बोल भारत माता दी जय हुण भी कहिंदे आ बोल एक मिनट ਉਹ ਕਹਿੰਦੇ ਆ ਨਹੀਂ ਨਹੀਂ ਯਾਰ ਹੁਣ ਦੀਆਂ ਗੱਲਾਂ ਹੁਣ ਦੀਆਂ ਗੱਲਾਂ ਸੁਣੋ ਗੋਆ ਦੇ ਵਿੱਚ ਤੇ ਅਸੀਂ ਕੋਈ ਚੀਜ਼ ਹੀ ਹੈ ਨਹੀਂ ਸੁਣੋ ਸੁਣੋ ਘਰ ਕੇ ਦਾ ਤੇ ਕਿਹਦੀ ਵਾਪਸੀ ਇੱਕ ਮਿੰਟ ਕਰੇ ਹਿੰਦੁਸਤਾਨੀਆਂ ਦਾ ਸਾਰਾ ਹਿੰਦੁਸਤਾਨ ਸਾਰਿਆਂ ਦਾ ਸਾਂਝਾ ਕਿਹਦੀ ਵਾਪਸੀ ਤੇ ਕਿਹੜਾ ਬਾਹਰ ਇਹਦਾ ਮਤਲਬ ਤੁਸੀਂ ਕਿਸੇ ਨੂੰ ਕੀ ਮਾਰਕੀਟ ਕਰਦੇ ਆ ਕਿ ਆ ਬਾਹਰ ਦੇ ਆਏ ਇਹਨੂੰ ਬੰਦੇ ਸਾਹਿਬ ਪ੍ਰੋਫੈਸਰ ਸਾਹਿਬ ਇੱਥੋਂ ਗਏ ਹੈ ਪੰਜਾਬੀ ਸਟੂਡੈਂਟ ਇੱਥੋਂ ਗਏ ਹੈ ਪੰਜਾਬੀ ਸਟੂਡੈਂਟ ਜਿਹੜੇ ਕੈਨੇਡਾ ਦੇ ਵਿੱਚ ਦੰਗੇ ਫਸਾਦ ਕਰ ਰਹੇ ਆ ਰਿਪੋਰਟ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਇਹੀ ਕਹੋਗੇ ਪੁੱਲ ਸਾਹਿਬ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿਹੜਾ ਘਰ ਆ ਜਿਹਦੇ ਚ ਵਾਪਸੀ ਚਾਹੀਦੀ ਆ ਸਾਰਿਆਂ ਦਾ ਹਿੰਦੁਸਤਾਨ ਹੈ ਸਾਂਝਾ ਹਿੰਦੁਸਤਾਨ ਆ ਸਾਰਿਆਂ ਦਾ ਘਰ ਆ ਕਿਹੜੇ ਬਾਹਰ ਬੈਠੇ ਪਾਕਿਸਤਾਨ ਨੂੰ ਲਿਆਉਣਾ ਚਾਹੁੰਦੇ ਆ ਘਰ ਵਾਪਸੀ ਉਹਨਾਂ ਨੂੰ ਕਹਿ ਰਹੇ ਨੇ ਤੁਸੀਂ ਕਨਵਰਟ ਕਰ ਲੈਣਾ ਕ੍ਰਿਸਚੀਅਨ ਕਨਵਰਟ ਕਰ ਲੈ ਨਹੀਂ ਨਹੀਂ ਮੇਰਾ ਉਹਨੂੰ ਘਰ ਵਾਪਸੀ ਕਹਿ ਰਹੇ ਮੇਰਾ ਖਿਆਲ ਆ ਕਿ MQM ਵਾਲੇ ਜਿਹੜੇ ਪਾਕਿਸਤਾਨ ਚਲੇ ਗਏ जिन्होंने धमकी दिती है पंजाबी भाईचारे उस बारे श्रोमणी अकाली दल के वफद नूं की भरोसा मिलिया उत्थों दी सरकार वल्लों तुसी ना जी मैं तो हैरान ये हो रहा भी चलो असी तो यंगस्टर हाँ साढ़े कई बार जज्बात असी बड़े हो सकते हैं पर जोड़े सियाने बुद्धिजीवी जिन्हें तो रोज़ सीखते हैं मैं तो इन्हों कहना भी आप जी गल क्यों कर रहे हैं भी नहीं किसी प्राइम मिनिस्टर साडा सांझा है जवाब आपे नहीं सूट कर रहे गिल साहब चीजा हर मुल्क हर नवी गल नहीं हर मुल्क चीजा होंदिया ने कोई नवी गल नहीं तुसी ते ऐ रौला पा कोई वड्डा मसला नहीं है कोई वड्डा मसला नहीं रोज होंदे आ दुनिया च रोज होंदे आ सब हल हो जाने तुसी क्यों मिले जाके वक्त वक्त क्यों लेके जाना अपनी कम्युनिटी ने हर इकली कमाल कर दसी इतना छोटा मसला पर तुसी दसो तुसी दसो कनाडा अमेरिका बैठे पंजाबियों नु जे दिक्कत आउंदी आ अज स्टंप आज स्टेटमेंट आई है भी डोनाल्ड ट्रंप ने नेक्स्ट वीक तो डिपोर्टिंग स्टार्ट कर रहा उथों तो उथे भी खड़ जाओगे जाके पुल्लर साहब ने सही गल कही साडा रोल मॉडल डोनाल्ड ट्रंप या डोनाल्ड ट्रंप नहीं आ उथे भी माइनॉरिटी बैठे हो तुसी भी आपा भी बदमाशी तो उथे ना सीख नहीं हो ना ओदे मकसद ओदे अपने लॉ दे साहब ने कही तुसी रोल मॉडल ते चंगा लो रोल मॉडल के लिए कहता जी रोल मॉडल के लिए ओदी एग्जांपल देके कह रहे हैं एक मिनट एक सवाल ले लो
जफ्फी पाई ना एक दूजे ना कनेक्शन बैठ के बिल्कुल हुण बराबर हो गए। हां जी बोलो सर, बोलो सर, बोलो। गल इस तरह कि देखो अगर उत्थे मसला उठिया और अज अं डिबेट ताई तुसीं इत्थे मीडिया ने सानू बुलाया है उत्थे डिबेट कर ली क्योंकि उत्थे इत्थों दी वफद गए ने चाहे वह अकाली दल का क्या है चाहे बाकी उत्थे गए ने अज उत्थे कोई अगर उन्होंने कोशिश की उन्होंने वास्ते तां करके बुलाया गया और कोई मसला कोई अज दा थोड़ा है। अच्छा मैं मसला कई दिनों तो चल रहा है। साहब एक चीज़ दस दो इस मामले में श्रोमणी अकाली दल एस जी पी सी डी एस सी एम सी ये सियासत कर रहे हैं लोग जां कांग्रेस सियासत कर रही जिहड़ी उत्थे वफद लै गई है कौन सियासत कौन करदा क्योंकि तुसीं करदे पए सारी सियासत। देखो कोई भी सियासत नहीं कर रहा कोई भी नहीं करता पे ना मैं कहना कोई भी सियासत नहीं कर रहा हर कोई अपनी ड्यूटी निभाने की कोशिश कर रहा है कि किसी तरीके नाल चंगा कीता पंजाब सरकार दा वफद उत्थे गया चंगी गल है अगर उन्होंने कितों वफद भेजा चंगी गल है जेड़ा शब्द वरत रहे है ना बिल्कुल इन्होंने सही किया हर कोई अपनी फॉर्मेलिटी कर रहा ड्यूटी निभा रहा कि कल होर की करेंगे अगर नहीं जानगे प्रोफेसर साहब अगर नहीं जानगे ताली लगे मसे ले जाना तुसी ते तुसी ते कंडम कर रहा हां इहदा मतलब तुसी ते पंडना हर चीज नु ताडा काम ही रह गया बुद्धि जिवें दा कि पंडो जिना पंड सकदे कोई प्लीज इस तो सवाल भी कर लो तुसी गल ड्यूटी तो इहदा मतलब इहदा मतलब ड्यूटी तो बाद आना भी किन्ने श्रेय लिया चलो चलो मैं वर्ड आउना चलो मैं चर्चा समाप्त करनी है इहदा काम ही पंडना रह गया डट लो लास्ट कमेंट तुहाडा चाहिए बहुत ਜਿਹਦਾ ਜਵਾਬ ਦਿਓ ਮੈਨੂੰ ਜਿਹੜਾ ਇਹ ਹੁਣ ਕਹਿੰਦੇ ਆ ਵੀ ਸਾਰੇ ਉੱਥੇ ਜਾ ਕੇ ਆ ਚੰਗੀ ਗੱਲ ਆ ਆਪਦਾ ਫਰਜ਼ ਨਿਭਾ ਰਿਹਾ ਕਿ ਜਾਣਾ ਵੀ ਚਾਹੀਦਾ ਹੈਗਾ ਜਦੋਂ ਕੋਈ ਪੀੜ ਪੈਂਦੀ ਆ ਕੋਈ ਮਸਲਾ ਉੱਠਦਾ ਜਾਣਾ ਚਾਹੀਦਾ ਹੈਗਾ ਪਰ ਸਵਾਲ ਹੈਗਾ ਕੋਈ ਹੱਲ ਨਿਕਲੂਗਾ ਕਿ ਮੈਨੂੰ ਨਹੀਂ ਲੱਗਦਾ ਕੋਈ ਹੱਲ ਨਿਕਲੂਗਾ ਮੈਂ ਚਰਚਾ ਸਮਾਪਤ ਕਰਦਾ ਕਿਉਂਕਿ ਜੇ ਹੱਲ ਕੱਢਣਾ ਹੁੰਦਾ ਕੌਣ ਕੱਢ ਸਕਦਾ ਹੱਲ ਇੰਡੀਆ ਦਾ ਹੋਮ ਮਿਨਿਸਟਰ ਕੱਢ ਸਕਦਾ ਇੰਡੀਆ ਦਾ ਪ੍ਰਾਈਮ ਮਿਨਿਸਟਰ ਕੱਢ ਸਕਦਾ ਔਰ ਉਹ ਇਨਸੀਡੈਂਟਲੀ ਉਹਨਾਂ ਦੀ ਪਾਰਟੀ ਦੀ ਉੱਥੇ ਕੋਲੀਸ਼ਨ ਗਵਰਨਮੈਂਟ ਵੀ ਹੈਗੀ ਆ ਡਾਕਟਰ ਸਾਹਿਬ ਇੰਡੀਆ ਦਾ ਪ੍ਰਾਈਮ ਮਿਨਿਸਟਰ ਕੱਢ ਸਕਦਾ ਇੰਡੀਆ ਦਾ ਹੋਮ ਮਿਨਿਸਟਰ ਵੀ ਕੱਢ ਸਕਦਾ ਉਹਦਾ ਕਿ ਡਾਂਗ ਥੋੜਾ ਮਾਰ ਸਕਦੇ ਉਥੇ ਦੰਗੇ ਵੀ ਹੋਰ ਕਰਾਉਣਾ ਚਾਹੁੰਦੇ ਹੋ ਉਥੇ ਤੁਹਾਡੀ ਅਗਰ ਔਨ ਟੇਬਲ ਟਾਕ ਕਰਕੇ ਜਿਹੜਾ ਰਿਕਮੈਂਡੀ ਔਨ ਟੇਬਲ ਟਾਕ ਕਰਕੇ ਅਗਰ ਕੋਈ ਨਿਬੜਦਾ ਗੱਲ ਤੁਹਾਡੀ ਹੋਰ ਤਰੀਕਾ ਨਹੀਂ ਕਿੰਨੇ ਕਰਨੀ ਹੈ ਨਹੀਂ ਨਹੀਂ ਡਾਕਟਰ ਸਾਹਿਬ ਨਾ ਮਾਰਦਾ ਬੋਲ ਸਕਦੇ ਕਿ ਡਾਂਗ ਚੱਕਰ ਨਹੀਂ ਕਿ ਯੂਪੀ ਚੋਂ ਲੋਕਾਂ ਨੂੰ ਕੱਢ ਦੇਣਗੇ ਮਮਤਾ ਜੀ ਦਾ ਰਾਜ ਥੋੜਾ ਹੈਗਾ ਵੀ ਅੱਜ ਨੂੰ ਕੋਈ ਡਾਂਗਾ ਮਾਰ ਜਾਓਗੇ ਇੱਥੇ ਆ ਕੇ ਨਹੀਂ ਯੂਪੀ ਚੋਂ ਲੋਕਾਂ ਨੂੰ ਕੱਢ ਦੇਣਗੇ ਫਿਰ ਹਲੇ ਤੱਕ ਅਮਿਤ ਸ਼ਾਹ ਦਾ ਮੂੰਹ ਕਿਉਂ ਨਹੀਂ ਖੁੱਲਿਆ ਇਸ ਗੱਲ ਤੇ ਮੋਦੀ ਸਾਹਿਬ ਦਾ ਮੂੰਹ ਕਿਉਂ ਨਹੀਂ ਖੁੱਲ ਗਿਆ जिंदे लगे आ देख लो मेरे को रिपोर्ट मकान जिंदे लगे वे जिस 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 तरह बीते वो जाने कौन जाने पीड़ पराई गुरुद्वारे गुरुद्वारे लंगर खुल जाते हैं चलो बहुत बहुत धन्यवाद डटे लो मुसलमान खुल जाते बहुत धन्यवाद सिंदर सिंह गिल तुहाडा बहुत धन्यवाद प्रसाद मजीत सिंह बहुत धन्यवाद मैंने वैसे कहना नहीं चाहिए गा गुरुद्वारे सारे दे लई खुले होंगे है उत्थे सारे नूं लंगर मिलता हैगा पर सवाल यह हैगा सरकार ने अपनी जिम्मेवारी कदों निभाउणी हैगी आ गुरुद्वारे लंगर तो चलते रहेंगे बाबे नानक ने जो उपदेश दिता बाबे नानक ने जो फलसफा दिता उहनूं तां पूरिया ही जाएगा पर सवाल हैगा सरकार अपने सिद्धांत नूं सरकार अपनी विचारधारा नूं कदों पूरन गया शिलांग दे सिख मसले दा हल की है यह सवाल बाकी हैगा डॉक्टर ढिल्लोंहरी कह रहे हैं प्रसाद मनजीत सिंह हरी कह रहे हैं असी फिलहाल ना उम्मीद है पता नहीं उन्होंने विचारों का की होगा जिहड़े उम्मीद लाई बैठे आ कि कोई मसला हल होगा जदों हल होगा असी फिर आवेंगे बहुत धन्यवाद।